तीसरी वस्तु वो है जिहड़ी भाई आपो आपां नूं चंगी लगदी है। अमली नूं पुछो फीम मिठी है कौड़ी है, वो कदे कौड़ी नहीं कहेगा, वो कहेगा कौड़ी है तां गुड़ दी डली है, जिहनूं सारी दुनिया मिठी मनदी है। मिठा सोजो भावदा, मिठी वस्तु वो जिहड़ी चंगी लगदी, कोई किसे वास्ते मिठा कोई किसे वास्ते मिठा, लेकिन वाहिगुरु सच नहीं सारे वास्ते ही मिठा है। क्यों? वो व्यक्ति आपां सारिआं नूं मिठा ते प्यारा दो शब्द ने जिहड़े ये बहुत नेड़े नेड़े ने। मिठी वस्तु ही तुहानूं प्यारी लगू, जिहड़ी प्यारी है उही मिठी लगू, उस नूं चुम्मण जाओगे जिहड़ी प्यारी लगदी है। जे फुल प्यारा लगदा तदे नासां दे कोले करदे हो उसनूं, जे फुल प्यारा न लगे नसा दे कोले कौन करेगा उसनूं। इसे तरह सतसंग जी वाहिगुरु सारिआं नूं प्यारा लगदा, क्यों? उन्हें कदे किसे दा बुरा नहीं चितविया, नहीं जितने इतर जीव हन कोई किसे दा भला चितविया दूजे दा बुरा, कोई किसे दा चंगा चितविया दूसरे दा नहीं चंगा चितविया, लेकिन वाहिगुरु विच सतसंग जी सिफत है सतगुर सभना का भला मनाएगा तो इसका बुरा क्यों होए। सतगुरु निरंकार रूप हैं, क्यों ना मिठ बोलड़े हो सतसंग जी, जिनी अमृतमयी बाणी बोली हुई है बैखरी बाणी द्वारा किधरों कौड़ी है सतसंग सारे ही मिठी है। मां जे पुत नू ना प्रेम च गाल कढ देवे, पुत हसन लग जाता मां तेरे बिना नहीं मैनू किसी ने कढ़नी, उन्हूं प्यारी लगती है मां की गाल कड़ी भी प्यारी लगती है। क्यों? जद किते वो चढ़ाई कर जाती है मगर वो रोंदा है, कहते तू रोंदा क्यों है, कहिंदा जिहड़ी मां मैनू प्यार नाल गाला कढ़दी सी वह नहीं मैनू हुण मिलनियां, जी कह के तो मैनू सारे ही बनाउणगे, मैनू बे कह के बनाउण वाला हुण कोई है नहीं उहदे बिना, भाव बे कह के तो रुखा जी नालों, लेकिन वह उसनू वही मिठी है सतसंग जी वस्तु जिहड़ी वह सीधा बुलाउंदी सी जद। इस करके गुरसिखो सतगुरु जी और परमेश्वर एक रूप ने, मिठ बोलड़ा जी हर सज्जन स्वामी मोहरा, वो साडे मित्र भी हैं साडे स्वामी भी हैं मालक भी हैं, वह भाई सदा ही मिठी बोली है। जिन्होंने इस मिठी बोली नू अपनी रसना से चढ़ा लिया है वह गुरमुखी भाई मिठ बोलड़े हो गए हैं, और मिठ बोलड़ा बंदा सिरख नू मोत कर लैंदा है, और जिन्होंने गुरबाणी हिरदे च वसारी भाई उन्हां तो परमेश्वर दूर नहीं है। एडा प्रताप सतसंग जी गुरबाणी दा है। सो प्रेमियो आपां कथा कल दसवें पातशाह जी इस प्रकार आरंभ कीती है, आप सच्चे पातशाह हजूर साहब पहुंच चुके ने, जिस प्रकार बंदे बहादुर दे आश्रम ते गए ने, माधव दास बरागी दा नौ सी इनू समत दिती है, पणग ते बैठे ने, बड़ी कोशिश कीती इसने अपनी शक्तियां लाइया वीरां नू भेज के निरादर करने की कोशिश की, पर नहीं हुई। पर सतसंग जी यो नहीं सी पता मेरे जेडे गुरु जिदे आसरे मैं साध बने हैं वह जूनी च पे हुए कीड़े दी इन ए ओदी कल्याण करन वास्ते आए है, ये गुरु की कल्याण की है, शरणी पै गया, महाराज ने अपना सिद्धांत दसिया, कहिंदे साडा तां सिद्धांत यह है मलेशां दे नाराज दा नष्ट कर देना है और धर्म नूं प्रवृत्त करना है, तू नाल सहमत है हे साधा, कहिंदा जी जिवें थोड़ी आग्या होवे मैं थोड़ा बंदा हाँ, कहिंदे वी बंदे वाले कम करी दे जे बंदा कवाईए, अमर दी दात दित्ती सच्चे पातशाह सतसंग जी पंथ दा जथेदार थप के पंजाब नूं भेज रहे हन, पर जिस वेले श्री साहब देण लगे भाई दया सिंह भाई धर्म सिंह सारे सिंह पूरमे मुखी खड़े हो गए हथ जोड़ के बरागना अथरू छड़े, कहने महाराज असी तो थोड़े तो दी सारिया जिंदगियां बारतियां तुसी सातों तो बारतियां, अज ये वस्तु ये साधनू देन लगे हो श्री साहब ये पंथ खालसे दी है, एवें नहीं सारिया ने गात्रियां ने पाईया हुई ये महाराज पंथ खालसे दी है, इनू क्यों देन लगे हो? शंका हो गई
ਕਿ ਜਿਹੜੀ ਸ੍ਰੀ ਸਾਹਿਬ ਦੇ ਰਹੇ ਨੇ ਸਿਰਫ ਆਪਦੇ ਥੋਂ ਗੁਰਤਾ ਗੱਦੀ ਦੇ ਰਹੇ ਨੇ ਇਸ ਨੂੰ। ਕਿਉਂ? ਪੂਰਵੋਕਤ ਵੀ ਵਿਚਾਰ ਆਏ ਆ ਛੇਵੇਂ ਪਾਤਸ਼ਾਹ ਤੋਂ ਮੀਰੀ ਪੀਰ ਦੀਆਂ ਸ੍ਰੀ ਸਾਹਿਬਾਂ ਜਦੋਂ ਬਾਬਾ ਬੁੱਢਾ ਜੀ ਨੇ ਪਹਿਨਾਈਆਂ ਗੁਰੂਆਂ ਨੂੰ ਇਹ ਮਰਜ਼ਾਦਾ ਰਹੀ, ਜਦੋਂ ਦੂਸਰੇ ਗੁਰੂ ਗੁਰਤਾ ਗੱਦੀ 'ਤੇ ਬੈਠਦੇ ਨਾਲ ਸ੍ਰੀ ਸਾਹਿਬ ਵੀ ਪਹਿਨਾਈ ਜਾਂਦੀ ਸੀ। ਦਸਵੇਂ ਪਾਤਸ਼ਾਹ ਨੇ ਜਦੋਂ ਸਤਿ ਸ੍ਰੀ ਸਾਹਿਬ ਕੱਢ ਕੇ ਪਹਿਨਾਉਣ ਲੱਗੇ ਬੰਦੇ ਬਹਾਦਰ ਦੇ, ਵਰ ਦੇ ਕੇ ਇੱਧਰ ਨੂੰ ਭੇਜਣ ਲੱਗੇ, ਪੰਥ ਖਾਲਸਾ ਜਿਹਦੇ ਹੱਥ ਜੋੜ ਕੇ ਖੜਾ ਹੋ ਗਿਆ, ਮਹਾਰਾਜ ਇਹ ਸ੍ਰੀ ਸਾਹਿਬ ਦਾ ਹੱਕਦਾਰ ਪੰਥ ਖਾਲਸਾ ਹੈ, ਇਹ ਇਕੱਲਾ ਸਾਧ ਨਹੀਂ। ਉਸੇ ਵੇਲੇ ਸਤਿਸੰਗਤ ਜੀ ਆਪ ਜੀ ਨੇ ਦੁਬਾਰਾ ਗਾਤਰੇ ਪਾ ਲਈ, ਨਾਲ ਹੀ ਫਿਰ ਪੰਜ ਤੀਰ ਬਖਸ਼ ਕੇ ਜਿਵੇਂ ਬੰਦੇ ਨੂੰ ਪੰਜਾਬ ਨੂੰ ਭੇਜ ਰਹੇ ਨੇ ਇਹ ਕਥਾ ਆ ਰਹੀ ਹੈ। ਦੂਸਰੇ ਸ੍ਰੀ ਸਾਹਿਬ ਦੇ ਨੂੰ ਪਿਛੋਕੜ ਨੂੰ ਜੇ ਕਿਸੇ ਨੇ ਦੇਖਣਾ ਹੋਵੇ ਇਹ ਕਿੱਥੋਂ ਪ੍ਰਗਟ ਹੋਈ, ਸ਼ਿਵਜੀ ਦਾ ਤਰਸੂਲ ਕਿੱਥੋਂ ਪ੍ਰਗਟ ਹੋਇਆ, ਸੁਦਰਸ਼ਨ ਚੱਕਰ ਭਗਵਾਨ ਦਾ ਕਿੱਥੋਂ ਪ੍ਰਗਟ ਹੋਇਆ, ਹਨੂੰਮਾਨ ਦੀ ਗੁਰਜ ਕਿੱਥੋਂ ਪ੍ਰਗਟ ਹੋਈ, ਆਪੋ ਆਪਣੇ ਸੂਰਮਿਆਂ ਨੇ ਆਪੋ ਆਪਣੇ ਸਤਸੰਗਤ ਜੀ ਸਭ ਨੇ ਸ਼ਸਤਰ ਰੱਖੇ ਹੋਏ ਨੇ। ਜਿਵੇਂ ਉਹ ਜਿਹੜੇ ਸਤਸੰਗਤ ਜੀ ਸੂਰਜ ਦੇ ਸਰੀਰ ਤੋਂ ਲਿਆ ਹੋਇਆ ਮਾਲ ਜਿਹੜਾ ਸੀ ਬੱਜਰ ਦਾ, ਉਹ ਤੋਂ ਇਹ ਸ਼ਸਤਰ ਬਣੇ। ਜਿਸ ਵੇਲੇ ਦੇਵਤਿਆਂ 'ਤੇ ਬਿਪਤਾ ਪਈ, ਰਾਕਸ਼ ਤੰਗ ਕਰਦੇ ਸੀ, ਇਹਨਾਂ ਨੇ ਸਤਸੰਗ ਜੀ ਬ੍ਰਹਮਾ ਦੀ ਉਪਾਸ਼ਨਾ ਕੀਤੀ, ਬੇਨਤੀਆਂ ਕੀਤੀਆਂ। ਚੰਡੀ ਨੂੰ ਸਤਸੰਗ ਜੀ ਆ ਕੇ ਕਿਹਾ, ਚੰਡੀ ਹੱਥ ਜੋੜ ਕੇ ਕਹਿੰਦੀ ਹੇ ਬ੍ਰਹਮਾ ਤੂੰ ਸਾਰੀ ਸੇਟੀ ਨੂੰ ਰਚਣ ਵਾਲਾ, ਸ਼ਸਤਰਹੀਨ ਜਥਾ ਵਿਪਰਾ, ਅਮਰਹੀਨ ਜਥਾ ਰਾਜਨ, ਹੁਕਮ ਤੋਂ ਬਿਨਾਂ ਰਾਜ ਕਾਹਦਾ ਹੈ ਔਰ ਸ਼ਾਸਤਰ ਤੋਂ ਬਿਨਾਂ ਪੰਡਿਤ ਵੀ ਕਾਹਦਾ ਹੈ ਔਰ ਸ਼ਸਤਰ ਤੋਂ ਬਿਨਾਂ ਸੂਰਮਾ ਵੀ ਕੋਈ ਨਹੀਂ। ਕਿਰਪਾ ਕਰੋ ਮੈਨੂੰ ਕੋਈ ਸ਼ਸਤਰ ਪਕੜਾਓ। ਉਸ ਵੇਲੇ ਸਤਸੰਗਤ ਜੀ, ਇਹ ਬ੍ਰਹਮਾ ਨੇ ਜਿਸ ਵੇਲੇ ਜੱਗ ਕੀਤਾ, ਜੱਗ ਦੇ ਵਿੱਚੋਂ ਸਤਸੰਗ ਜੀ ਹਮਨ ਦੀ ਲਾਟ ਵਿੱਚੋਂ ਇਹ ਸ੍ਰੀ ਸਾਹਿਬ ਪ੍ਰਗਟ ਹੋਈ, ਇਹ ਕਿਰਪਾਨ ਦੀ ਉਤਪਤੀ ਹੈ ਜਿਹੜੀ ਖਾਲਸੇ ਨੂੰ ਸਤਸੰਗਤ ਜੀ ਪ੍ਰਾਪਤ ਹੋਈ ਹੈ। ਉਹ ਲਾਟ 'ਚੋਂ ਆਦਿ ਸ਼ਕਤੀ ਵਾਹਿਗੁਰੂ ਦੀ ਹੈ, ਐਵੇਂ ਨਹੀਂ ਕਹੇ ਨੇ ਸ੍ਰੀ ਭਗਵਤੀ ਜੀ ਸਹਾਏ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਕਹਿੰਦੇ ਹਾਂ ਆਪਾਂ, ਗੁਰੂ ਨਾਨਕ ਦੇਵ ਜੀ ਦਾ ਨਾਮ ਮਗਰੋਂ ਹੈ। ਸਤਸੰਗਤ ਜੀ ਉਹ ਸ੍ਰੀ ਸਾਹਿਬ ਲੈ ਕੇ ਚੰਡੀ ਦੇ ਹੱਥ 'ਚ ਪਕੜਾਈ, ਬ੍ਰਹਮਾ ਕਹਿਣ ਲੱਗਾ ਲੈ ਦੇਵਤਿਆਂ ਦੀ ਰਕਸ਼ਾ ਕਰਦਾ। ਉਹ ਸਤਸੰਗਤ ਜੀ ਦਸਵੇਂ ਪਾਤਸ਼ਾਹ ਦੇ ਹੱਥ ਆਈ ਗੁਰਸਿੱਖੋ, ਆਪਣੀ ਸ਼ਕਤੀ ਜਿਹੜੀ ਅਕਾਲ ਪੁਰਖ ਅੰਤਰ ਜਾਮੀ ਦੀ ਸੀ, ਸ੍ਰੀ ਸਾਹਿਬ ਇਹ ਵਾਹਿਗੁਰੂ ਦੀ ਰਚਨਾ ਵੀ ਮੰਨੀ ਹੈ, ਭੋਗ ਐਵੇਂ ਨਹੀਂ ਲਵਾਈ ਦਾ ਗੁਰੂ ਦਰਬਾਰ ਦੇ ਅੰਦਰ। ਸੋ ਐਸੀ ਜਿਹੜੀ ਸਤਸੰਗ ਸ੍ਰੀ ਸਾਹਿਬ ਸੀ ਜਿਹੜੀ ਸਾਰੇ ਖਾਲਸੇ ਨੂੰ ਪਿਆਰੀ ਹੈ, ਪੰਜਾਂ ਕਾਰਾਂ 'ਚ ਜਿਹਦੀ ਬੜੀ ਭਾਰੀ ਮਹੱਤਤਾ ਹੈ। ਸੋ ਆਪ ਜੀ ਸਤਸੰਗਤ ਜੀ ਉਹ ਦੁਬਾਰਾ ਵਾਪਸ ਲੈ ਲਈ, ਬੰਦੇ ਬਹਾਦਰ ਨੂੰ ਸਤਸੰਗ ਜੀ ਪੰਜ ਤੀਰ ਦੇ ਕੇ ਭੇਜ ਰਹੇ ਨੇ ਪੰਜਾਬ ਨੂੰ, ਨਾਲ ਹੀ ਸਿੰਘਾਂ ਨੂੰ ਭੇਜਣਗੇ। ਆਓ ਕਥਾ ਵਿਚਾਰੀਏ ਸੁਣੀਏ। ਇਮ ਕਹਿ ਕਰੇ ਖੜਗ ਕੋ ਤਾਰਾ, ਜਦੋਂ ਮਹਾਰਾਜ ਸਾਹਿਬ ਜੀ ਨੂੰ ਖਾਲਸੇ ਨੇ ਬੇਨਤੀ ਕਰ ਦਿੱਤੀ, ਦੁਬਾਰਾ ਗਾਤਰੇ ਪਹਿਨ ਲਈ ਦਸਵੇਂ ਪਾਤਸ਼ਾਹ ਨੇ ਕਿਰਪਾਨ, ਸਿੰਘਨ ਕੋ ਸਤਕਾਰ ਬਿਠਾਰਾ, ਸਾਰੇ ਸਿੰਘ ਜਿਹੜੇ ਖੜੇ ਹੋ ਗਏ ਸੀ ਇਤਰਾਜ ਕਰਦੇ ਸੀ, ਸਤਕਾਰ ਨਾ ਬਹਾਇਆ, ਵੇਚਨ ਖੰਗ ਤੇ ਪੰਚੋ ਤੀਰ, ਆਪਣੇ ਪੱਥੇ ਚੋ ਪੰਜ ਤੀਰ ਕੱਢੇ ਦਸਵੇਂ ਪਾਤਸ਼ਾਹ ਨੇ, ਦੇਤ ਭੈ ਬੰਦੇ ਕੋ ਤੀਰ, ਬੰਦੇ ਨੂੰ ਪੰਜੇ ਤੀਰ ਦਿੰਦੇ ਭੈ, ਸ੍ਰੀ ਮੁਖ ਤੇ ਕਹਿਓ ਜਤੀ ਰਹਿ ਜਾਵਤ, ਮਹਾਰਾਜ ਨੇ ਨਾਲ ਇਹ ਵੀ ਬਚਨ ਕਹਿ ਦਿੱਤੇ ਜਿੰਨਾ ਚਿਰ ਜਤੀ ਰਹੇਗਾ ਰਹੇ ਤੇਜ ਤੇਰੋ ਵੱਧ ਤਾਵਤ, ਇਹ ਤੀਰਾਂ ਦੇ ਸੰਯੁਕਤ ਤੇਰਾ ਤੇਜ ਪ੍ਰਤਾਪ ਵੱਧਦਾ ਰਹੇਗਾ, ਕਿਸੇ ਪਾਸੋਂ ਵੀ ਤੈਨੂੰ ਕੋਈ ਸੰਕਟ ਪੇਸ਼ ਨਹੀਂ ਆਵੇਗਾ, ਬ੍ਰਹਮਚਰਜ ਤੇ ਮੁਖ ਨਹਿ ਮੁਰੈ, ਜਿੰਨਾ ਚਿਰ ਤੂੰ ਆਪਣਾ ਮੂੰਹ ਨਹੀਂ ਮੋੜਦਾ ਬ੍ਰਹਮਚਰਜ ਤੋਂ ਬ੍ਰਹਮਚਾਰੀ ਰਹੀ, ਬ੍ਰਹਮਚਰਜ ਤੇ ਰਿਪ ਨਹਿ ਅਰੈ, ਬ੍ਰਹਮਚਰਜ ਤੇ ਐਡਾ ਵੱਡਾ ਤੇਰਾ ਪ੍ਰਤਾਪ ਹੋ ਗਿਆ ਬੈਰੀ ਮੂੰਹ ਤੇ ਮੂਹਰੇ ਅੜ ਨਹੀਂ ਸਕੇਗਾ, ਬ੍ਰਹਮਚਰਜ ਤੇ ਤੇਜ ਸੁਭਾਇਆ, ਬ੍ਰਹਮਚਾਰੀ ਹੋਣੇ ਕਰਕੇ ਹੀ ਤੇਰਾ ਤੇਜ ਪ੍ਰਤਾਪ ਵਧੇਗਾ, ਬ੍ਰਹਮਚਰਜ ਤੇ ਸਭ ਕੁਛ ਪਾਇਆ, ਜਿੰਨੇ ਸਾਧੂ ਸੰਤ ਨੇ ਬ੍ਰਹਮਚਾਰਜ ਧਾਰਨ ਕਰਕੇ ਹੀ ਇਹ ਸਭ ਪਦਾਰਥ ਪਾ ਲੈਂਦੇ ਹਨ, ਬੰਦਾ ਭਾਇਓ ਜੇ ਬੰਦੀ ਵਿਆਹ ਹੈ, ਤੂੰ ਬੰਦਾ ਤਾਂ ਸਾਡਾ ਬਣ ਗਿਆ ਇਹ ਬੰਦਾ ਬਹਾਦਰ, ਜੇ ਤੂੰ ਬੰਦੀ ਦਾਸੀ ਵਿਆਹ ਨੀ ਕੋਈ, ਤਾਬਿਨ ਸਰਨ ਤੇਜ ਘਟ ਜਾ ਹੈ, ਤੀਰਾਂ ਦਾ ਸਾਡਿਆਂ ਦਾ ਤੇਜ ਪ੍ਰਤਾਪ ਨਹੀਂ ਰਹੇਗਾ, ਇਹ ਰੱਖੀ ਭਾਵੇਂ ਜੀ ਸਦਕੇ ਕੋਲੇ ਪਰ ਤੈਨੂੰ ਕੰਮ ਨਹੀਂ ਦੇਣਗੇ, ਜਮਨਾ ਪਾਰ ਜਾਏ ਸਭ ਠੋਰਾ, ਲੈ ਤੈਨੂੰ ਹੁਕਮ ਕਰਦੇ ਆ ਜਮਨਾ ਪਾਰ ਕਰ ਜੀ, ਹਨੋ ਦੁਸ਼ਟ ਕਾਲੋ ਵੱਡ ਰੋਰਾ, ਜਿੰਨਾ ਦਿੱਲੀ ਤੋਂ ਅੱਗੇ ਇਲਾਕਾ ਹੈ ਬੜੇ ਮਦੇਸ਼ ਦੁਸ਼ਟ ਰਹਿੰਦੇ ਨੇ,
ਜਾ ਕੇ ਬਗਾਵਤ ਖੜੀ ਕਰਦੇ ਤੇ ਤੁਰਕਾਂ ਨੂੰ ਮਾਰ ਪਰੇ ਬੂੜੀਏ ਥੇ ਕੁਛ ਜਾਏ ਬੂੜੀਆ ਨਗਰ ਸਤ ਸੰਗਤ ਜੀ ਸ਼ਾਹਬਾਦ ਦੇ ਇੱਕ ਪਾਸੇ ਰਹਿ ਜਾਂਦਾ ਪਿਪਲੀ ਵਗੈਰਾ ਜਿੱਥੇ ਕੁਰਸ਼ੇਤਰ ਹੈ ਦੂਸਰੇ ਪਾਸੇ ਨੂੰ ਬੂੜੀਏ ਨਗਰ ਤੋਂ ਅੱਗੇ ਜਾ ਕੇ ਫਿਰੋ ਹੇਰ ਕੋ ਉੱਚੀ ਥਾਂ ਕੋਈ ਉੱਚੀ ਥਾਂ ਜਾ ਕੇ ਮੰਨ ਲੈ ਪਠੇ ਹੁਕਮਨਾਮਾ ਹਮ ਪਾਸ਼ਾ ਅਸੀਂ ਸਿੰਘਾਂ ਨੂੰ ਭੇਜਾਂਗੇ ਦਸਵੇਂ ਪਾਤਸ਼ਾਹ ਕਹਿੰਦੇ ਬੰਦੇ ਬਹਾਦਰ ਨੂੰ ਹੁਕਮਨਾਮਾ ਦੇ ਕੇ ਮਿਲੇ ਸਿੰਘ ਪੰਚੋ ਜਬ ਆਸ਼ਾ ਜਦੋਂ ਪੰਜ ਸਿੰਘ ਤੈਨੂੰ ਜਾ ਕੇ ਮਿਲਣਗੇ ਸਾਡੇ ਭੇਜੇ ਹੋਏ ਸਭ ਲੂਟਣ ਲਾਗੋ ਸਭ ਦੇਸ਼ਾ ਬਸ ਫੇਰ ਲੂਟ ਪਿਆਰੀ ਮੇਰਿਆਂ ਖਾਇਆ ਘਰ ਕਾ ਖੇਤ ਸੌ ਸਾਖੀ ਵਿੱਚ ਬਚਣਾ ਹਨ ਕਿ ਮਾਰੇ ਮੇਰੇ ਸਿੰਘਾਂ ਨੂੰ ਭਾਈ ਲੁੱਟ ਪਿਆਰੀ ਹੋਵੇਗੀ ਲੁੱਟਣਗੇ ਘਰ ਦਾ ਖੇਤ ਹੀ ਲੁੱਟਿਆ ਕਰਨਗੇ ਖਾਲਸਾ ਸਤ ਸੰਗਤ ਜੀ ਖਾਲਸਾ ਸੋਈ ਜੋ ਚੜੇ ਤੁਰੰਗ ਖਾਲਸਾ ਸੋ ਜੋ ਕਰੇ ਨਿਤ ਜੰਗ ਐਸੇ ਬਚਨ ਉਦੋਂ ਦੇ ਸਤ ਸੰਗਤ ਜੀ ਇਹ ਸ਼ਾਸਤਰਾਂ ਚ ਅੰਕਿਤ ਕੀਤੇ ਹੋਏ ਹਨ ਉਸ ਵੇਲੇ ਤੁਸੀਂ ਇਹਨਾਂ ਮਲੇਸ਼ਾਂ ਨੂੰ ਲੁੱਟਣਾ ਸ਼ੁਰੂ ਕਰਿਓ ਆਏ ਵਿਸ਼ੇਸ਼ਾ ਜਿਹੜੇ ਤੁਹਾਡੇ ਨਾਲ ਲੜਨ ਆਉਣਗੇ ਉਹਨਾਂ ਨੂੰ ਮਾਰੀ ਚੱਲਿਓ ਜਿਸ ਢੋਰ ਸੰਡੋਰਾ ਪਹਿਲਾਂ ਜਾ ਕੇ ਸੰਡੋਰੇ ਤੇ ਹਮਲਾ ਕਰਨਾ ਉੱਥੇ ਸਾਡਾ ਇੱਕ ਬਹੁਤ ਹੀ ਮਰੀਦ ਸੀ ਪ੍ਰੇਮੀ ਬੁੱਧੂ ਸ਼ਾਹ ਇਹਨਾਂ ਨੇ ਤੜਫਾ ਤੜਫਾ ਕੇ ਮਾਰਿਆ ਬੇਈਮਾਨਾਂ ਨੇ ਉਹਦਾ ਬਦਲਾ ਲਓ ਜਾ ਕੇ ਮਚਾ ਦਿਓ ਰੌਲਾ ਪਾਓ ਜਾ ਕੇ ਸਭ ਮਾਰੋ ਜਿੰਨੇ ਤੁਰਕਾਂ ਦੀਆਂ ਪੂਰੀਆਂ ਨੇ ਨਿਰਦਈ ਲੋਕ ਵਸਦੇ ਨੇ ਸਭ ਨੂੰ ਫਤਿਹ ਕਰੋ ਲੁੱਟ ਕੂਟ ਕਰ ਦੁਸ਼ਟ ਸੰਘਾਰੋ ਇਹ ਦੁਸ਼ਟਾਂ ਮਲੇਸ਼ਾਂ ਨੂੰ ਲੁੱਟ ਕੋ ਕੁੱਟ ਲੋ ਤੇ ਮਾਰੋ ਜਬ ਦਲ ਬਦੇ ਸਰਹੰਦ ਸੁਧਾਰ ਹੋ ਬੰਦੇ ਬਹਾਦਰ ਨੂੰ ਕਹਿੰਦੇ ਦਸਵੇਂ ਪਾਤਸ਼ਾਹ ਜਦੋਂ ਦਲ ਤੇਰਾ ਵੱਧ ਜਾਵੇ ਬਹੁਤ ਫੌਜ ਦਹਾਂ ਵਜੀਦ ਖਾਨ ਸਰਦਾਰ ਹੋ ਫੇਰ ਜਾ ਕੇ ਸਰਹੰਦ ਤੇ ਹਮਲਾ ਕਰਨਾ ਉੱਥੇ ਬੇਈਮਾਨ ਸੂਬਾ ਵਜੀਦ ਖਾਂ ਹੈ ਸਾਹਿਬਜ਼ਾਦੇ ਜਨਮ ਰਵਾਏ ਜਿਹਨੇ ਸਾਡੇ ਸਾਹਿਬਜ਼ਾਦੇ ਨਿਵਾਂ ਚ ਚੀਰ ਕੇ ਚਿਣ ਕੇ ਸ਼ਹੀਦ ਕਰਾ ਦਿੱਤੇ ਲੜਤਾਪ ਲਿਓ ਤਿਸ ਕੋ ਖਾਏ ਲੜ ਕੇ ਤੂੰ ਆਪਣੇ ਹੱਥੀ ਬੰਦੇ ਬਹਾਦਰ ਨੂੰ ਕਹਿੰਦੇ ਉਹਨੂੰ ਮਾਰੀ ਬੇਈਮਾਨ ਨੂੰ ਬਿਜ ਕਰਤੇ ਸਿਰ ਛੇਦਨ ਕਰੋ ਆਪਣੇ ਹੱਥੀ ਤੁਰਕ ਦਾ ਸਿਰ ਵੱਢੀ ਬੰਦੇ ਪੁਰ ਸਰਹੰਦ ਵਿਧੰਸ ਪਰ ਹਰੋ ਸਾਰੀ ਸਰਹੰਦ ਦੀ ਜਿਹੜੀ ਪੌਰੀ ਆ ਉਸ ਨੂੰ ਤਬਾਹ ਕਰਦੀ ਇੱਟ ਨਾ ਇੱਟ ਖੜਕਾ ਦੀ ਸਾਧੂ ਮੂਲਾ ਹੈ ਜਿਸ ਨਾਮ ਪਰ ਇੱਕ ਖਿਆਲ ਰੱਖੀ ਇੱਕ ਸਾਧੂ ਮੂਲ ਚੰਦ ਹੈ ਵਸੈ ਨਾ ਲੂਟ ਹੋ ਨਗਰ ਸੁਨਾਮ ਉਹ ਸੁਨਾਮ ਨਗਰ ਵਿੱਚ ਵਸਦਾ ਦੇਖੀ ਸੁਨਾਮ ਨੂੰ ਨਾ ਮਾਰੀ ਮੂਲ ਚੰਦ ਸਾਧ ਸੰਗਤ ਜੀ ਇਹ ਗੰਗਾ ਰਾਮ ਵਪਾਰੀ ਸੀ ਬ੍ਰਾਹਮਣ ਪੰਜਵੇਂ ਪਾਤਸ਼ਾਹ ਦੇ ਟਾਈਮ ਉਹ ਸਾਧ ਸੰਗਤ ਜੀ ਬਾਜਰੇ ਦਾ ਵਪਾਰ ਕਰਿਆ ਕਰਦਾ ਬਾਜਰਾ ਜ਼ਿਮੀਂਦਾਰਾਂ ਤੋਂ ਲੈ ਲੈਣਾ ਫਿਰ ਜਾ ਕੇ ਗਾਹਾਂ ਵੇਚ ਦੇਣਾ ਆੜਤੀਆਂ ਦੀਆਂ ਦੁਕਾਨਾਂ ਤੇ ਇਹ ਬਾਜਰਾ ਸਤ ਸੰਗਤ ਜੀ ਮਾਲਵੇ ਚੋਂ ਲੱਦ ਕੇ ਅੰਮ੍ਰਿਤਸਰ ਵੱਲ ਨੂੰ ਲੈ ਪਿਆ ਜਦੋਂ ਅੰਮ੍ਰਿਤਸਰ ਪਹੁੰਚਿਆ ਪੰਜਵੇਂ ਪਾਤਸ਼ਾਹ ਸਤ ਸੰਗਤ ਜੀ ਉਸ ਵੇਲੇ ਸੇਵਾ ਕਰਾ ਰਹੇ ਸੀ ਸਰੋਵਰ ਦੀ ਸੰਗਤਾਂ ਬਹੁਤ ਇਕੱਠੀਆਂ ਲੰਗਰ ਦੇ ਵਿੱਚ ਸਤ ਸੰਗਤ ਜੀ ਅੰਨ ਦੀ ਥੁੜ ਹੋਈ ਕਹਿੰਦੇ ਬਾਜਰੇ ਦਾ ਦਲੀਆ ਬਹੁਤ ਬਣ ਜਾਂਦਾ ਹੈ ਉਸ ਵੇਲੇ ਜਦ ਇਹਨੂੰ ਪਤਾ ਲੱਗੇ ਗੁਰੂ ਕੇ ਲੰਗਰ ਵਿੱਚ ਮੈਂ ਆਪਣਾ ਜਨਮ ਕਿਉਂ ਨਾ ਸਫਲਾ ਕਰਾਂ ਇਹਨੇ ਸਤ ਸੰਗਤ ਜੀ ਸਾਰਾ ਹੀ ਬਾਜਰਾ ਜਿਹੜਾ ਵੇਚਦਾ ਫਿਰਦਾ ਸੀ ਲੰਗਰ ਦੇ ਵਿੱਚ ਪਾ ਦਿੱਤਾ ਉਹ ਕੇਵਲ ਸਤ ਸੰਗਤ ਜੀ ਬਾਜਰਾ ਲੰਗਰ ਦੇ ਵਿੱਚ ਦਾਨ ਕਰਨ ਦੀ ਇਹਨੂੰ ਕੀ ਸਤ ਸੰਗਤ ਜੀ ਉਸ ਵੇਲੇ ਪਦਵੀ ਮਿਲੀ ਮਹਾਰਾਜ ਨੇ ਬ੍ਰਹਮ ਗਿਆਨ ਬਖਸ਼ ਦਿੱਤਾ ਪੂਰਵ ਦਾ ਕੋਈ ਪੁੰਨ ਸੀ ਇਹਦਾ ਬੜੀ ਕਮਾਈ ਗੰਗਾ ਰਾਮ ਦੀ ਹੋਈ ਇਹਦਾ ਸੇਵਕ ਸਤ ਸੰਗਤ ਜੀ ਫਿਰ ਸੁਨਾਮ ਦਾ ਸਿੱਧੀ ਚੰਦ ਬਣਿਆ ਇੱਕ ਉਹ ਸਿੱਧੀ ਚੰਦ ਅੱਗੇ ਸਤ ਸੰਗਤ ਜੀ ਮੂਲ ਚੰਦ ਜੀ ਪੋਤਰੇ ਹੋਏ ਵਚਨ ਕੀਤਾ ਸੀ ਕਿ ਉਹਦੀ ਜਿਹੜੀ ਚੋਟੀ ਆ ਨਾ ਉਹ ਜੰਮਦੇ ਦੀ ਇਹ ਬੋਧਾ ਚਿੱਟਾ ਹੋਵੇਗਾ ਧੌਲੇ ਉਹ ਨਿਸ਼ਾਨੀ ਸੀ ਕਥਾ 'ਚ ਪਿੱਛੇ ਪ੍ਰਸੰਗ ਆ ਚੁੱਕੇ ਹੈ ਮੂਲ ਚੰਦ ਉੱਥੇ ਵਸ ਰਿਹਾ ਸੁਨਾਮ ਵਿੱਚ ਉਹ ਸੁਨਾਮ ਨੂੰ ਨਾ ਕਿਸੇ ਸ਼ਹਿਰ ਨੂੰ ਕਦੇ ਕਿਸੇ ਨੇ ਕੁਛ ਕਹਿਣਾ ਨਹੀਂ ਹੈ ਇਹ ਮਹਾਰਾਜ ਨੇ ਬੰਦੇ ਬਹਾਦਰ ਨੂੰ ਕਿਹਾ ਕਿ ਸੁਨਾਮ ਦਾ ਕੋਈ ਬਾਲ ਬਿੰਗਾ ਨਾ ਹੋਵੇ ਅਪਰ ਦੇਸ਼ ਮਹਿ ਕਾਲੋ ਰੌਰਾ ਹੋਰ ਸਾਰੇ ਦੇਸ਼ ਦੇ ਵਿੱਚ ਡੰਡ ਰੌਲਾ ਬਗਾਵਤ ਸ਼ੁਰੂ ਕਰਦੇ ਲੂਟ ਕੂਟ ਲੀਜੈ ਸਭ ਠੌਰਾ ਸਾਰੇ ਥਾਵਾਂ ਤੇ ਮਲੇਸ਼ ਨਿਰਦਈ ਵਸਦੇ ਨੇ ਲੁੱਟ ਲੋ ਉਹਨੇ ਪਹਾੜ ਨ ਵਿਖੇ ਪਰਵੇਸ਼ੋ ਫਿਰ ਪਹਾੜਾਂ ਚ ਚੜਿਆ ਜਾਈ ਰਾਜੇ ਰਾਣੇ ਰੱਬ ਵਿਸ਼ੇਸ਼ੋ ਖਿਤਾਬ ਮਿਲੇ ਹੋਏ ਨੇ ਕੋਈ ਰਾਣਾ ਖਵਾਉਂਦਾ ਕੋਈ ਰਾਜੇ ਖਵਾਉਂਦੇ ਹੈ ਸਾਰੇ ਰਿਆਸਤਾਂ ਦੇ ਪਹਾੜੀ ਰਾਜੇ
ਗਨ ਮੀਏ ਬਿਨੰਸਨ ਕਰਕੇ ਮੀਏ ਆਦਿਕ ਵੀ ਉਹਨਾਂ ਦੇ ਖਿਤਾਬ ਨੇ ਸਾਰਿਆਂ ਨੂੰ ਫਤਿਹ ਕਰਨਾ ਹੈ ਸਭ ਧਾਰਨ ਕਹਿ ਵਿਖੇ ਵਿਚਰ ਕੇ 22 ਧਾਰ ਰਾਜੇ ਸਾਰਿਆਂ ਚ ਵਿਚਰੀ ਤੋਂ ਖੋਜ ਖੋਜ ਦਰੋਹੀ ਗੁਰ ਕਰਕੇ ਐਨ ਖੋਜ ਖੋਜ ਕੇ ਚੰਗੀ ਤਰ੍ਹਾਂ ਜਗੂ ਘਰ ਨਾਲ ਜਿਹੜੇ ਈਰਖਾ ਕਰਦੇ ਰਹੇ ਛੱਡਣਾ ਨੀ ਚੁਣ ਚੁਣ ਕੇ ਮਾਰਨੇ ਹੈ ਅੰਤਕ ਧੰਮ ਪਠਾਵਨ ਕਰਕੇ ਸਾਰਿਆਂ ਨੂੰ ਧਰਮ ਰਾਜਾ ਦੀ ਘਰ ਨੂੰ ਤੋਰਦੇ ਪਰਲੋਕ ਨੂੰ ਜਿਹੋ ਬਦਲਾ ਜਿਮ ਜਾਣੇ ਦੇਸ਼ ਜਿਵੇਂ ਸਾਰਾ ਦੇਸ਼ ਜਮ ਸਮਝ ਲਵੇ ਕਿ ਖਾਲਸੇ ਦੇ ਜ਼ੁਲਮ ਕੀਤਾ ਤੁਰਕਾਂ ਨੇ ਸਾਹਿਬਜ਼ਾਦੇ ਸ਼ਹੀਦ ਕੀਤੇ ਬੇਅੰਤ ਹੀ ਬਿਨਾਂ ਕਸੂਰ ਤੋਂ ਹੀ ਫੌਜਾਂ ਚੜ੍ਹਾਤੀਆਂ ਆਨੰਦਪੁਰ ਸਾਹਿਬ ਦੇ ਉੱਤੇ ਸਾਰੇ ਦੇਸ਼ ਨੂੰ ਪਤਾ ਲੱਗ ਜੇ ਕਿ ਆ ਦੰਡ ਮਿਲ ਰਿਹਾ ਇਹਨਾਂ ਨੂੰ ਜਹਾਂ ਕਹਿ ਧੂਮਾ ਮਚਾਏ ਵਿਸ਼ੇਸ਼ ਜਿੱਥੇ ਕਿੱਥੇ ਵਿਸ਼ੇਸ਼ ਕਰਕੇ ਇਹ ਬੰਦੇ ਬਹਾਦਰ ਧੂਮਾ ਪਾ ਦੇ ਬੁੱਧੂ ਸ਼ਾਹ ਦੇ ਦਰਵੇਸ਼ ਬੁੱਧੂ ਸ਼ਾਹ ਬਹੁਤ ਹੀ ਦਰਵੇਸ਼ ਸੀ ਸਾਧੂ ਸੀ ਹਮਸੋਂ ਮੇਲ ਕਰਿਓ ਸ਼ੁਭ ਵੇਸ਼ ਬੜੇ ਫਕੀਰੀ ਲਿਬਾਸ ਵਾਲਾ ਸਾਡੇ ਨਾਲ ਮਿਲਾਪ ਕੀਤਾ ਪੌਂਟੇ ਸਾਹਿਬ ਤੋ ਸਤ ਸੰਗਤ ਜੀ ਦੇਖੋ ਜ਼ੁਲਮ ਦੇ ਨਾਲ ਮਹਾਰਾਜ ਦਾ ਸਤਸੰਗੀ ਵਿਰੋਧ ਹੈ ਨਹੀਂ ਤਾਂ ਬੁੱਧੂ ਸ਼ਾਹ ਦਾ ਵਾਰ ਵਾਰ ਨਾਂ ਲੈ ਰਹੇ ਨੇ ਮੁਸਲਮਾਨ ਤਾਂ ਉਹ ਵੀ ਸੀ ਜਾ ਕੇ ਛੁੱਟ ਗਏ ਉਹ ਪ੍ਰਮੁਰਖਾ ਤੇ ਸਾਗੇ ਹਿੰਦੂ ਕਿਆ ਤੁਰਕਾ ਜਿਹਦੇ ਹਿਰਦੇ ਦੀ ਭ੍ਰਾਂਤੀ ਚੱਕੀ ਗਈ ਉਹ ਹਿੰਦੂ ਤੇ ਤੁਰਕ ਅੱਡ ਅੱਡ ਨਹੀਂ ਦੇਖਦਾ ਹੈ ਜੋ ਵੀ ਸਤਸੰਗੀ ਨੇਕ ਪੁਰਸ਼ ਹੈ ਉਹਦੀ ਭਾਈ ਰੱਖਿਆ ਕਰਦਾ ਹੈ ਪਰਮੇਸ਼ੁਰ ਜੋ ਦੂਸਰੇ ਪਕਸ਼ ਵਿੱਚ ਹੈ ਸਤਸੰਗੀ ਉਹ ਦੰਡ ਉਹਨੂੰ ਦੇਣਾ ਹੀ ਪੈਂਦਾ ਹੈ ਆਪ ਜੀ ਕਹਿ ਰਹੇ ਨੇ ਬੜਾ ਬੁੱਧੂ ਸ਼ਾਹ ਨੇਕ ਸੀ ਹਮਸੋਂ ਮੇਲ ਕਰਿਓ ਸ਼ੁਭ ਵੇਸ਼ ਬਹੁਤ ਹੀ ਫਕੀਰੀ ਲਿਬਾਸ ਸੀ ਸਾਡੇ ਨਾਲ ਮੇਲ ਕੀਤਾ ਉਸਨੇ ਬਸਤ ਹੋ ਤੋ ਵਿੱਚ ਸ਼ਹਿਰ ਸੰਡੋਰੇ ਸੰਡੋਰੇ ਵਿੱਚ ਵਸਦਾ ਸੀ ਉਹਦੇ ਕਹੇ ਅਸੀਂ 500 ਪਠਾਣ ਨੌਕਰ ਰੱਖਿਆ ਮਿਲਿਓ ਪਾਵਟਾ ਮੈਂ ਰਣ ਠੋਰੇ ਜਿੱਥੇ ਅਸੀਂ ਜੰਗ ਪਹਿਲੀ ਰਚੀ ਆ ਭਗਾਣੀ ਦੀ ਜੰਗ ਕੀਤੀ ਹੈ ਉੱਥੇ ਸਾਨੂੰ ਜੰਗ ਚ ਮਿਲਿਆ ਨਰਗਨ ਲੈ ਕਰ ਲਰਿਓ ਕਨੇਰੇ ਜਦੋਂ ਨਿਮਕ ਹਰਾਮੀ ਹੋ ਗਏ ਡੱਠ ਗਏ ਪਠਾਣ ਰਖਾਏ ਹੋਏ ਸੀ ਜਿਹੜੇ ਉਹਦੇ ਜਦੇ ਹੀ ਲਾਜ ਉਹਨੂੰ ਆਈ ਕਿ ਮੈਂ ਝੂਠਾ ਨਾ ਹੋ ਜਾਵਾਂ ਗੁਰੂ ਸਾਹਿਬ ਤੋਂ ਪਠਾਣ ਤਾਂ ਨੱਠ ਗਏ 700 ਮਰੀਦ ਲੈ ਕੇ ਗਿਆ ਉੱਥੇ ਮਹਾਰਾਜ ਦੀ ਮਦਦ ਤੇ ਨਾਲੇ 4 ਇਹਦੇ ਪੁੱਤਰ ਸੀ ਉਹ ਗਏ ਵਿਜੇ ਲਈ ਰਿਪਹਤੇ ਬਡੇਰੇ ਉੱਥੇ ਅਸੀਂ ਜਿੱਤ ਪ੍ਰਾਪਤ ਕੀਤੀ ਪਹਾੜੀਆਂ ਨੂੰ ਮਾਰਿਆ ਬੈਰੀਆਂ ਨੂੰ ਇਸਕੇ ਸਾਥ ਬਾਤ ਕਰ ਭਾਰੇ ਜਦੋਂ ਅਸੀਂ ਉੱਧਰ ਉਸ ਇਲਾਕੇ ਚੋਂ ਆ ਗਏ ਸੰਢੌਰੇ ਦੇ ਲੋਕਾਂ ਨੇ ਝਗੜਾ ਕਰਕੇ ਬੰਦੇ ਬੁੱਧੂ ਸ਼ਾਹ ਨਾਲ ਤੁਰਕੇ ਸ਼ਿਰਕੇ ਨਿਕਟ ਉਚਾਰੇ ਜਾ ਕੇ ਚੁਗਲੀ ਕੀਤੀ ਕਿ ਇਹਨੇ 10ਵੇਂ ਪਾਤਸ਼ਾਹ ਦੀ ਮਦਦ ਕੀਤੀ ਆ ਬੁੱਧੂ ਸ਼ਾਹ ਨੇ ਇਹ ਜਾ ਕੇ ਚੁਗਲੀ ਕਰਤੀ ਨੁਰੰਗੇ ਕੋਲੇ ਸਹਿਤ ਮਰੀਦ ਕਤਲ ਕਰੋ ਆਇਓ ਜਿੰਨੇ ਮਰੀਦ ਸੀ ਉਹਦੇ ਬੁੱਧੂ ਸ਼ਾਹ ਦੇ ਸਾਰਿਆਂ ਦੇ ਸਮੇਤ ਸੰਢੌਰੇ ਕਤਲ ਕਰਵਾ ਦਿੱਤਾ ਸੀ ਇੱਕ ਲੜਕਾ ਬਚਨ ਤਸਦਾਇਓ ਇੱਕ ਲੜਕਾ ਬੁੱਧੂ ਸ਼ਾਹ ਦਾ ਬਚਿਆ ਉਹ ਕਿਤੇ ਨਾਨਕੀ ਗਿਆ ਰਹਿ ਗਿਆ ਇਸ ਕਾਰਨ ਤੇ ਸ਼ਹਿਰ ਸੰਢੋਰੇ ਇਸ ਕਰਕੇ ਬੰਦੇ ਬਹਾਦਰ ਵਿਸ਼ੇਸ਼ ਕਰਕੇ ਕਹਿੰਦੇ ਆ ਪਹਿਲਾਂ ਜਾ ਕੇ ਸੰਢੌਰੇ ਦੇ ਪਾਪੀਆਂ ਨੂੰ ਮਾਰਨਾ ਨਰ ਬਹੁ ਕੋਟੇ ਦੁਰਮਤ ਬੋਰੇ ਖੋਟੀ ਮਤ ਦੇ ਕਮਲੇ ਕੀਤੇ ਪਏ ਨੇ ਬਹੁਤ ਹੀ ਦੋ ਖੋਟੇ ਹਨ ਪ੍ਰਥਮ ਵਿਨਾਸ਼ ਕਰੋ ਤਿੰਨ ਕੇਰਾ ਪਹਿਲਾਂ ਜਾ ਕੇ ਸੰਢੌਰੇ ਨੂੰ ਫਤਿਹ ਕਰੀ ਪੁਨ ਲੈ ਕਰ ਦਲ ਚਲੋ ਅਗੇਰਾ ਫੇਰ ਆਪਣੀ ਫੌਜ ਲੈ ਕੇ ਅੱਗੇ ਵਧੀ ਸਿੱਖਿਆ ਸਕਲ ਸੁਣੀ ਜਬ ਬੰਦੇ ਜਦੋਂ ਸਾਰੀ ਸਿੱਖਿਆ 10ਵੇਂ ਪਾਤਸ਼ਾਹ ਤੋਂ ਬੰਦੇ ਬਹਾਦਰ ਨੇ ਸੁਣ ਲਈ ਸਾਧ ਸੰਗਤ ਜੀ ਬੂਜਨ ਲੱਗਿਓ ਜੁਗਮ ਕਰ ਬੰਦੇ ਹੱਥ ਜੋੜ ਕੇ ਪੁੱਛਣ ਲੱਗਾ ਮਹਾਰਾਜ ਤੋਂ ਜਾਏ ਤਹਾਂ ਏਕਲ ਕਿਆ ਕਰਹੂੰ ਮਹਾਰਾਜ ਮੈਂ ਕੱਲਾ ਉੱਥੇ ਜਾ ਕੇ ਕੀ ਕਰੂੰ ਇੰਨੀ ਜ਼ਿੰਮੇਵਾਰੀ ਮੈਂ ਕਿਵੇਂ ਨਿਭਾਉਂ ਮੇਰੇ ਕੋਲ ਕਿਹੜੀ ਫੌਜ ਹੈ ਲੱਖੋਂ ਸੰਗ ਜੰਗ ਕਿਮ ਪਿਰਹੂੰ ਲੱਖਾਂ ਦੀ ਗਿਣਤੀ ਤੁਰਕਾਂ ਦੀ ਫੌਜ ਹੈ ਉਹਨਾਂ ਦੀ ਪਰਜਾ ਵਸਦੀ ਹੈ ਮੈਂ ਕੱਲਾ ਭੇਡ ਕਿਵੇਂ ਕਰਾਂਗਾ ਜਿਮ ਪਲਟਾ ਲੈ ਹੋਂ ਰੇ ਪਕਾਏ ਮੈਨੂੰ ਜੁਗਤੀ ਦੱਸ ਦਿਓ ਬੈਰੀਆਂ ਨੂੰ ਮਾਰਨ ਦਾ ਜਿਵੇਂ ਬਦਲਾ ਲਵਾਂ ਯਥਾ ਲਾਜ ਮਮ ਜਗ ਰਹਿ ਜਾਏ ਜਿਸ ਕਰਕੇ ਮੇਰੀ ਲਾਜ ਇੱਜ਼ਤ ਰਹਿ ਆਵੇ ਤਨ ਉਚਿਤ ਪ੍ਰਭੇ ਸਬਿਦ ਕਾਜ ਉਸ ਜੁਗਤੀ ਨਾ ਮਾਰਾ ਮੈਨੂੰ ਇਹ ਪਰਉਪਕਾਰ ਦਾ ਕੰਮ ਕਰਨਾ ਯੋਗ ਹੈ ਪ੍ਰਗਟੇ ਨਾਮ ਗਰੀਬ ਨਵਾਜ ਸੱਚੇ ਪਾਤਸ਼ਾਹ ਤੁਹਾਡਾ ਨਾਂ ਗਰੀਬ ਨਵਾਜ ਹੈ ਗਰੀਬਾਂ ਨੂੰ ਨਵਾਜਦੇ ਹੋ ਵਡਿਆਉਂਦੇ ਹੋ ਮੈਂ ਤੁਹਾਡੇ ਘਰ ਦਾ ਦਾਸ ਹਾਂ ਨਵਾਂ ਹੀ ਆ ਕੇ ਹਾਜ਼ਰ ਹੋਇਆ ਹਾਂ ਮੇਰੇ ਤੇ ਹੁਣੇ ਹੀ ਬਖਸ਼ਿਸ਼ ਕੀਤੀ ਹੈ ਦੱਸੋ ਮਹਾਰਾਜ ਮੈਂ ਕਿਹੜੀ ਜੁਗਤੀ ਵਰਤਾਂ ਜਾ ਕੇ ਸਤਿਗੁਰ ਭਨਿਓ ਸੈਨ ਭੰਡਾਰਾ ਸਾਧ ਸੰਗਤ ਜੀ ਆਖੋ ਵਾਹਿਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਜਿੰਨੀ ਸ਼ਹੀਦਾਂ ਸਿੰਘਾਂ ਦੀ ਫੌਜ ਦਾ ਭੰਡਾਰਾ ਹੈ ਹੁਣ ਅਕਾਲੀ ਲੱਖ ਹਜ਼ਾਰਾਂ ਇੱਕ ਨੀ ਦੋ ਨੀ ਅਕਾਲੀ ਫੌਜ ਹੋਵੇਗੀ ਲੱਖਾਂ ਹਜ਼ਾਰਾਂ ਦੀ ਗਿਣਤੀ ਚ ਦੇ ਕਰ ਕਿੰਨੇ ਅਨੁਸਾਰੀ ਇਹ ਸਾਰੇ ਤੇਰੇ ਆਗਿਆ ਚ ਕਰ ਦਿੱਤੇ ਤੈਨੂੰ ਜਥੇਦਾਰੀ ਦਿੱਤੀ ਆ ਬੰਦੇ ਬਹਾਦਰ ਜਿੰਨੇ ਅਕਾਲੀ ਸਿੰਘਾਂ ਦੀਆਂ ਫੌਜਾਂ ਹੋਣਗੀਆਂ ਸਭ ਤੇਰੀ ਆਗਿਆ ਚ ਹੋਣਗੇ ਉਹ ਸੰਗਤ ਲਸ਼ਕਰ ਭਾਰੀ ਤੇਰੇ ਨਾਲ ਬੜੀ ਭਾਰੀ ਫੌਜ ਹੋਊ ਘਬਰਾ ਨਾ ਡਰ ਨਾ ਉਹ ਸਾਧਾਂ ਵਾਲਾ ਪਹਿਲਾ ਸੁਭਾਅ ਨਾ ਹੁਣ ਤੂੰ ਤਿਆਗ ਦੇ
ਤੈਨੂੰ ਸ਼ਸਤਰ ਧਾਰੀ ਬਣਾਇਆ ਹੈ। ਜੇ ਪ੍ਰਤੀਤ ਨਹਿ ਮੁੰਦੋ ਨੈਣ। ਤਨ ਸੱਚੇ ਪਾਤਸ਼ਾਹ ਕਹਿੰਦੇ ਜੇ ਤੈਨੂੰ ਭਰੋਸਾ ਨੀ ਨਾ ਤੂੰ ਨੇਤਰ ਮੀਚ ਬੰਦੇ ਬਹਾਦਰ। ਇਹੋ ਬਲੋਕ ਚਿੱਤ ਮਹਿ ਧਰ ਚੈਨ। ਮਨ ਵਿੱਚ ਸ਼ਾਂਤੀ ਧਾਰ ਕੇ ਅੱਖਾਂ ਮੀਚ ਲੈ, ਲੈ ਤੈਨੂੰ ਫੌਜ ਦਿਖਾ ਦੀਏ ਜਿਹੜੀ ਤੇਰੇ ਨਾਲ ਹੋਵੇਗੀ। ਸੰਤ ਬਲੋਚਨ ਮੁੰਦੇ ਜਬੈ। ਹੁਕਮ ਸੁਣ ਕੇ ਦਸਵੇਂ ਪਾਤਸ਼ਾਹ ਦੇ ਜਦੋਂ ਖਾਲਸਾ ਜੀ ਬੰਦੇ ਬਹਾਦਰ ਨੇ ਨੇਤਰ ਮੀਚੇ, ਦਿਖੇ ਗਗਨ ਮੈਂ ਲਾਖੋਂ ਤਬੇ। ਆਕਾਸ਼ ਵਿੱਚ ਸਤ ਸੰਗੀ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ, ਬੇਅੰਤ ਦਲਾਂ ਦੇ ਦਲ ਦੇਖੇ ਇਸਨੇ। ਪੰਥ ਨੇ ਕਾਹੇ ਨਹਿ ਪਾਰਾ। ਇੰਨਾ ਸਤ ਸ੍ਰੀ ਪੰਥ ਖਾਲਸਾ ਸ਼ਹੀਦਾਂ ਸਿੰਘਾਂ ਦੀ ਫੌਜ ਹੈ ਜਿਹਦੀ ਗਿਣਤੀ ਨਹੀਂ ਕੀਤੀ ਜਾਂਦੀ। ਭਈ ਪੀਰ ਦਲ ਸਿੰਘਨ ਭਾਰਾ। ਬੜੀ ਭਾਰੀ ਸਤ ਸੰਗੀ ਫੌਜ ਸਿੰਘਾਂ ਦੀ ਦਲ ਦੇਖਿਆ, ਭੀੜ ਬਹੁਤ ਹੈ। ਧਨੁਖ ਸਰ ਧਾਰਨ ਹਾਰੇ। ਸਾਰਿਆਂ ਦੇ ਹੱਥਾਂ ਚ ਕਿਸੇ ਚ ਰਫਲਾਂ ਨੇ, ਕਿਸੇ ਦੇ ਹੱਥ ਚ ਧਨਕ ਹਨ। ਬੇਰਣ ਦੇਖੇ ਕਰਾਰੇ। ਬੜੇ ਭਾਰੀ ਕਰੜੇ ਸੂਰਮੇ ਨੇ ਬੈਰੀ ਨੂੰ ਮਾਰਨ ਵਾਸਤੇ। ਪ੍ਰਭ ਕੀ ਪ੍ਰਭਤਾ ਵਿਖੀ ਬਸਾਲਾ। ਜਦੋਂ ਅੱਖਾਂ ਦੁਬਾਰਾ ਘੁਲਾਈਆਂ ਮਹਾਰਾਜ ਨੇ ਜਾਚ ਲਿਆ, ਪਰਖ ਲਈ ਮਹਾਰਾਜ ਦੀ ਮਹਿਮਾ, ਏਡੀ ਵੱਡੀ ਫੌਜ ਮਹਾਰਾਜ ਮੈਨੂੰ ਦੇ ਰਹੇ ਨੇ। ਪਰਿਓ ਚਰਨ ਪਰ ਧਰ ਕਰ ਭਾਲਾ। ਜਦੇ ਹੀ ਬੰਦਾ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਪਿਆ, ਮੱਥਾ ਰੱਖ ਦਿੱਤਾ। ਆਪਣੋ ਮਤ ਚਲਾ ਹਿਉ ਜਬੈ। ਮਹਾਰਾਜ ਕਹਿੰਦੇ ਚੰਗਾ ਬੰਦੇ ਬਹਾਦਰ ਹੋਰ ਚੇਤੇ ਰੱਖੀ, ਕਿਤੇ ਆਪਣਾ ਧਰਮ ਵੱਖਰਾ ਨਾ ਚਲਾ ਲਈ। ਹੁਣ ਬੰਦਈ ਸਿੱਖ ਵੀ ਚੱਲਦੇ ਹੈ ਕਿ ਨਹੀਂ? ਹੁਣ ਤਾਂ ਦਬ ਦੁਬ ਗਏ ਬੰਦੇ ਬਹਾਦਰ ਟਾਈਮ ਤਾਂ। ਸਤ ਸੰਗਤ ਜੀ, ਇਹਨੇ ਫਤਿਹ ਵੱਖਰੀ ਬਣਾ ਲਈ ਸੀ। ਦਰਸ਼ਨ ਜੀ ਕਾ ਖਾਲਸਾ, ਦਰਸ਼ਨ ਜੀ ਕੀ ਫਤਿਹ। ਆਪਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੀਰ ਤੇ ਜਾ ਕੇ ਸਤਸੰਗ ਜੀ ਇਹ ਡੋਲ ਗਿਆ ਮਹਾਰਾਜ ਪਰ ਵਰਜ ਰਹੇ ਨੇ। ਪਹਿਲਾਂ ਹੀ ਪਤਾ ਸੀ ਵੀ ਇਹ ਪਿੱਛੇ ਜਾ ਕੇ ਨੇ ਫੇਲ ਹੋ ਜਾਣਾ, ਪਰ ਪਹਿਲਾਂ ਸਾਵਧਾਨ ਕਰ ਰਹੇ ਨੇ ਕਿ ਪੰਥ ਖਾਲਸੇ ਦੇ ਆਗਿਆ ਚ ਰਹਿਣਾ। ਪੰਥ ਆਪ ਕੋ ਬਿਗੜੇ ਤਵੈ। ਮੇਰਾ ਸਾਡਾ ਪੰਥ ਤੇਰੇ ਨਾਲ ਵਿਗੜ ਜਾਵੇਗਾ ਜੇ ਤੂੰ ਮਨਮਤ ਕੀਤੀ। ਕੌਣ ਜੁਗਤ ਮੈਂ ਰਹੋ ਬਤਾਵੋ। ਕਹਿੰਦਾ ਜੀ ਫਿਰ ਮੈਂ ਦੱਸੋ ਕਿਹੜੀ ਜੁਗਤੀ ਨਾਲ ਕੀ ਰਸੂਖ ਕਰਾਂ ਪੰਥ ਖਾਲਸੇ ਨਾਲ। ਮਿਲਣ ਖਾਲਸਾ ਜਿਮ ਫਰਮਾਵੋ। ਕਿਵੇਂ ਮਿਲ ਮਿਲਾਪ ਰੱਖਾਂ ਖਾਲਸੇ ਨਾਲ ਜੀ। ਸ੍ਰੀ ਗੁਰੂ ਉਚਰਿਓ ਪੰਥ ਹਮਾਰਾ। ਕਰਗੀਧਰ ਪਾਤਸ਼ਾਹ ਕਹਿੰਦੇ ਹੇ ਬੰਦੇ ਬਹਾਦਰ, ਇਹ ਸਾਡਾ ਜਿਹੜਾ ਪੰਥ ਹੈ ਖਾਲਸਾ ਪੰਥ ਸਾਡੀ ਜਿੰਦ ਜਾਨ ਹੈ, ਬਹੁਤ ਹੀ ਸਾਡਾ ਪੁਰਾਣਾ ਨਾਂ ਪਿਆਰਾ ਹੈ। ਇਸ ਪ੍ਰਕਾਰ ਨਾ ਵਿਗੜਨ ਹਾਰਾ। ਇਹ ਤਾਂ ਨੀ ਵਿਗੜੇਗਾ, ਤੂੰ ਨਾ ਵਿਗੜ ਜੀ ਇਹਨਾਂ ਦੇ ਨਾਲ। ਸਾਥ ਖਾਲਸਾ ਖਾਲਸ। ਇਹ ਤੇਰੇ ਨਾਲ ਖਾਲਸਾ ਖਾਲਸ ਰਹੇਗਾ, ਭਾਵ ਸਿੱਧਾ ਸਪਸ਼ਟ, ਤੂੰ ਵੀ ਰਸੂਖ ਠੀਕ ਰੱਖੇਗਾ, ਇਹ ਵੀ ਰੱਖੇਗਾ। ਬਖਸ਼ੀ ਖੁਸ਼ੀ ਹਮੂ ਇਹ ਲਾਲਸ। ਇਹ ਇੱਛਾ ਧਾਰ ਕੇ ਤੈਨੂੰ ਅਸੀਂ ਖੁਸ਼ੀਆਂ ਬਖਸ਼ ਦਿੱਤੀਆਂ। ਆਪਾ ਜਬੈ ਤੋਹੇ ਨਾ ਹੁਆ। ਜੇ ਤੂੰ ਪੰਥ ਤੋਂ ਬੇਮੁਖ ਹੋ ਕੇ ਆਪਣੇ ਆਪ ਅੰਦਰ ਆਪਾ ਜੁਣਾ ਤਾਂ ਹੋਮੈ ਕਰ ਲਈ। ਜਗ ਮੈਂ ਤੋਹੇ ਸਮਾਨ ਨਾ ਦੂਆ। ਇਹ ਦੇਖ ਲੈ ਫਿਰ ਤੈਨੂੰ ਹਾਰ ਹੋਵੇਗੀ। ਜੇ ਤੂੰ ਆਪਾਂ ਨਹੀਂ ਜਣਾਵੇਗਾ, ਪੰਥ ਖਾਲਸੇ ਦੀ ਧੂੜੀ ਹੋ ਕੇ ਰਹੇਗਾ, ਜਥੇਦਾਰੀ ਤੈਨੂੰ ਦਿੱਤੀ ਹੈ, ਲੇਕਿਨ ਪੰਥ ਖਾਲਸੇ ਦੇ ਉੱਤੇ ਹੁਕਮ ਨਾ ਕਰੀ, ਬੇਨਤੀ ਕਰੀ ਖਾਲਸੇ ਨੂੰ, ਫਿਰ ਤੇਰੇ ਬਰਾਬਰ ਹੋਰ ਕੋਈ ਨਹੀਂ। ਜੇ ਲੰਗੋਟ ਬੰਦ ਨਾ ਰਹੇ। ਦੂਸਰਾ ਤੈਨੂੰ ਸਾਵਧਾਨ ਪਹਿਲਾਂ ਵੀ ਕਰ, ਜੇ ਲੰਗੋਟ ਬੰਦ ਨਹੀਂ ਰਹੇਗਾ, ਭਾਵ ਜਤੀ ਨਹੀਂ ਰਹੇਗਾ, ਸਿੰਘਨ ਸੰਗਤ ਵੈਸ਼ਤਾ ਲਹੈ, ਤੇ ਸਿੰਘਾਂ ਨਾਲ ਤੂੰ ਈਰਖਾ ਕਰਨ ਲੱਗ ਗਿਆ, ਜੇ ਜਿਮ ਕਾਂਚਨ ਬਹੁ ਪਰੇ ਕੁਠਾਲੀ, ਜਿਵੇਂ ਕੁਠਾਲੀ ਚ ਪੈ ਕੇ ਸੋਨਾ ਢਲ ਜਾਂਦਾ। ਗਲੇ ਅਗਨ ਤੇ ਤਾਉ ਅਤਾਲੀ। ਅਗਨੀ ਦਾ ਜਦੋਂ ਤੇਜ ਤਾ ਹੁੰਦਾ, ਸੋਨਾ ਸਾਰਾ ਢਲ ਜਾਂਦਾ। ਤਥਾ ਦਸ਼ਾ ਤੇਰੀ ਹੋਵੇ ਜਾਂਦਾ। ਉਹੀ ਜੀ ਹਾਲਤ ਤੇਰੀ ਹੋਜੂ ਜੇ ਤੂੰ ਜਦ ਸਰ ਤੋਂ ਢਲ ਗਿਆ। ਤੂੰ ਇਹ ਦੇਖਦਾ ਗਲ ਜਾਵੇਗਾ ਕੁਠਾਲੀ ਵਿੱਚ। ਰਬਤਾ ਪਾਏ ਜਬਹਿ ਕਰ ਬਹਿ। ਜੇ ਆਪਣੀ ਵਡਿਆਈ ਪਾ ਕੇ ਕਿਤੇ ਹੰਕਾਰ ਕਰ ਬੈਠਾ। ਦੋਏ ਸਾਹਿਬਜ਼ਾਦੇ ਬਲਵੰਤੇ। ਆ ਦੋ ਸਾਹਿਬਜ਼ਾਦੇ ਹਨ ਗੁਰੂ ਘਰ ਦੇ, ਬੜੇ ਬਲੀ ਨੇ, ਕਾਹਨ ਸਿੰਘ ਤੇ ਵਿਨੋਦ ਸਿੰਘ, ਤੀਜੇ ਬਾਜ ਸਿੰਘ ਹਨ। ਸਤਸੰਗ ਜੀ, ਇਹਨਾਂ ਨੂੰ ਅਸੀਂ ਤੇਰੇ ਪਾਸ ਭੇਜਾਂਗੇ। ਸਤਸੰਗ ਜੀ, ਕਾਹਨ ਸਿੰਘ ਤੇ ਵਿਨੋਦ ਸਿੰਘ ਪਿਤਾ ਪੁੱਤਰ ਗੁਰੂ ਅੰਗਦ ਦੇਵ ਜੀ ਦੀ ਵੰਸ਼ ਵਿੱਚੋਂ ਸਨ। ਬਾਬਾ ਬਾਜ ਸਿੰਘ ਜੀ, ਸਤਸੰਗ ਜੀ, ਗੁਰੂ ਅਮਰਦਾਸ ਜੀ ਦੀ ਵੰਸ਼ ਵਿੱਚੋਂ ਸੀ। ਉਹ ਭੱਲੇ ਸਾਹਿਬਜ਼ਾਦੇ ਸੀ, ਉੱਤੇ ਹੁਣ ਵੰਸ਼ ਦੇ ਭੱਲੇ ਸਾਹਿਬਜ਼ਾਦੇ ਸਨ। ਗੁਰੂ ਕੀ ਕੁੱਲ ਭਾਈ ਸਾਹਿਬਜ਼ਾਦੇ ਕਮਾਉਂਦੇ ਹਨ। ਇਹ ਅਸੀਂ ਤੇਰੀ ਮਦਦ ਤੇ ਭੇਜਾਂਗੇ। ਇੱਕ ਤੇਹਣ ਭੱਲਾ ਬੁਧਵੰਤੇ। ਇਹ ਤੇਹਣ ਹਨ, ਬੰਸ ਦੇ ਗੁਰੂ ਅੰਗਦ ਦੇਵ ਜੀ ਦੇ ਬੜੇ ਸਿਆਣੇ ਹਨ। ਤੇਰੇ ਸੰਗ ਕਰੇ ਰਖਵਾਰੇ। ਇਹ ਤੇਰੀ ਰਾਖੀ ਕਰਨਗੇ, ਚਿੰਤਾ ਨਾ ਕਰੀ, ਪਰ ਇਹਨਾਂ ਤੋਂ ਉਲਟ ਨਾ ਹੋਈ ਤੂੰ। ਜਹ ਤਹ ਰਸ਼ਿਆ ਕਰੇ ਉਦਾਰੇ। ਜਿੱਥੇ ਕਿੱਥੇ ਤੇਰੇ ਤੇ ਬੰਦੇ ਬਹਾਦਰ ਬਿਪਤਾ ਪਊ, ਤੇਰੀ ਰੱਖਿਆ ਕਰਨਗੇ ਗੁਰੂ ਕੇ ਸਾਹਿਬਜ਼ਾਦੇ। ਉਪਜੈ ਔਰ ਬੇਕਾਰ ਵਰਜੇ ਹੈ। ਜਦ ਤੇਰੇ ਅੰਦਰ ਵਿਕਾਰ ਪੈਦਾ ਹੋਊਗਾ ਨਾ, ਕੋਈ ਵਿਸ਼ੇ ਵਿਕਾਰ ਦੀ ਮੈਲ ਆਊਗੀ, ਇਹ ਤੈਨੂੰ ਰੋਕਣਗੇ ਉਸ ਵੇਲੇ ਤੂੰ ਸੋਚ ਨਹੀਂ।
ਸਤਸੰਗਤ ਜੀ ਚੰਬਿਆਲ ਬਾਰੇ ਰਾਜੇ ਦੀ ਲੜਕੀ ਨੂੰ ਦੇਖ ਕਰਕੇ ਜਿਸ ਵੇਲੇ ਮਨ ਮੈਲਾ ਹੋਇਆ ਸਿੰਘਾਂ ਨੇ ਬੜਾ ਵਰਜਿਆ ਬੰਦੇ ਬਹਾਦਰ ਗੁਰੂ ਸਾਹਿਬ ਦੇ ਬਚਨ ਚੇਤੇ ਕਰ ਪਰ ਸਤਸੰਗ ਜੀ ਭੁੱਲ ਗਿਆ ਰਣ ਮੈਂ ਸ਼ਸਤਰ ਤੇ ਰੱਖ ਲਿਆ ਹੈ ਜੰਗ ਦੇ ਵਿੱਚ ਤੈਨੂੰ ਤੱਤੀ ਹਵਾ ਨੀ ਲੱਗਣ ਦੇਣਗੇ ਸਾਵਧਾਨ ਹੋਵੋ ਧਰ ਧੀਰਾ ਪਰ ਧੀਰਜ ਧਾਰ ਕੇ ਸਾਵਧਾਨ ਰਹੀ ਹੈ ਬੰਦੇ ਬਹਾਦਰ ਦੇਹੋ ਪਲਟਾ ਸਾਂਭੋ ਪੰਜ ਤੀਰਾ ਆ ਪੰਜ ਤੀਰ ਸਾਡੇ ਸਾਹਮਣਾ ਜਾ ਕੇ ਬਦਲਾ ਲੈ ਬਾਬਾ ਇਹ ਵਿਨੋਦ ਸਿੰਘ ਭਾਰੀ ਆ ਦੇਖ ਬਾਬਾ ਵਿਨੋਦ ਸਿੰਘ ਜੀ ਭੱਲੇ ਤਿਹਣ ਬੰਸ਼ ਵਿਚੋਂ ਤਿੰਨ ਸੁੱਤ ਕਹਨ ਸਿੰਘ ਬਲ ਧਾਰੀ ਆ ਇਹਨਾਂ ਦਾ ਹੀ ਪੁੱਤਰ ਹੈ ਕਾਹਨ ਸਿੰਘ ਬੜਾ ਬਲੀ ਬਾਜ ਸਿੰਘ ਤੀਸਰ ਹੋਏ ਸੰਗ ਆ ਤੀਜਾ ਬਾਜ ਸਿੰਘ ਗੁਰੂ ਅਮਰਦਾਸ ਜੀ ਦੀ ਬੰਸ ਭੱਲੇ ਬੰਸ਼ ਵਿਚੋਂ ਹੈ ਹਮ ਕਰਤੇ ਅੰਮ੍ਰਿਤ ਲੈ ਅੰਗ ਇਹਨਾਂ ਨੇ ਸਾਡੇ ਕੋਲੋਂ ਅੰਮ੍ਰਿਤ ਛਕਿਆ ਹੈ ਹਿਰਦੇ ਸ਼ੁੱਧ ਕਰ ਲਿਆ ਘਮਸਾਨਾ ਇਹਨਾਂ ਦੇ ਹਿਰਦੇ ਬਿਲਕੁਲ ਉੱਜਲ ਨੇ ਵੀਰ ਰਸੀ ਹਰ ਸੂਰ ਮੈਂ ਗੁਰੂ ਘਰ ਦੇ ਜਨਮ ਧਾਰਿਆ ਇਹਨਾਂ ਨੇ ਗੁਰੂ ਕੇ ਸਾਹਿਬਜ਼ਾਦੇ ਨੇ ਤੇਰੇ ਨਾਲ ਸਹਾਇਤਾ ਕਰਨਗੇ ਜੰਗ ਕਰਨਗੇ ਨਿਰਭੈ ਹੋ ਕੇ ਤੁਮ ਸਹਾਇਤਾ ਕਰੇ ਮਹਾਨਾ ਜਿੱਥੇ ਕਿੱਥੇ ਤੇਰੀ ਸਹਾਇਤਾ ਕਰਨਗੇ ਪਿੱਛੇ ਨੀ ਹਟਣਗੇ ਸੁਣ ਬੰਦਾ ਮਨ ਭਇਓ ਆਨੰਦ ਬੰਦਾ ਸੁਣ ਕੇ ਸਤਸੰਗ ਜੀ ਬੜਾ ਆਨੰਦ ਹੈ ਸਹਿਤ ਇੱਕ ਤਾਂ ਫੌਜਾਂ ਦਿਖਾਤੀਆਂ ਸ਼ਹੀਦੀ ਫੌਜਾਂ ਮਹਾਰਾਜ ਜੀ ਨੇ ਇੱਕ ਸਤਸੰਗ ਜੀ ਗੁਰੂ ਅੰਗਦ ਦੇਵ ਜੀ ਦੀ ਵੰਸ਼ ਵਿੱਚੋਂ ਪਿਤਾ ਪੁੱਤ ਵਿਨੋਦ ਸਿੰਘ ਕਾਹਨ ਸਿੰਘ ਦੋਨੋਂ ਨਾਲ ਹੀ ਬਾਜ ਸਿੰਘ ਗੁਰੂ ਅਮਰਦਾਸ ਜੀ ਦੀ ਵੰਸ਼ ਵਿੱਚੋਂ ਗੋਇੰਦਵਾਲ ਸਾਹਿਬ ਤੋਂ ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਤੋਂ ਅੰਮ੍ਰਿਤ ਛਕ ਕੇ ਬਖਸ਼ਾ ਪ੍ਰਾਪਤ ਕੀਤੀਆਂ ਹੋਈਆਂ ਸੀ ਇਹ ਨਾਲ ਸਾਥੀ ਬਣਾ ਦਿੱਤੇ ਬੰਦੇ ਪਗ ਪੰਕਜ ਕਰ ਬੰਦ ਬੰਦੇ ਬਹਾਦਰ ਨੇ ਸਤਸੰਗ ਜੀ ਹੱਥ ਜੋੜ ਕੇ ਮੱਥਾ ਕੀਤੇ ਕਿਆ ਮਹਾਰਾਜ ਦੇ ਚਰਨਾ ਕਵਨਾ ਤੇ ਸਹਾਇਤ ਕਰੋ ਬਿਨਾਸ਼ਾ ਅੱਛਾ ਮਹਾਰਾਜ ਮੈਨੂੰ ਥਾਪੜਾ ਦਿਓ ਮੈਂ ਤੁਹਾਡੀ ਸਹਾਇਤਾ ਪਾ ਕੇ ਤੁਰਕਾਂ ਮਲੇਸ਼ਾ ਨੂੰ ਮਾਰਾਂ ਤੁਰਕ ਤੇਜ ਹਾਨੋ ਚੋਂ ਪਾਸਾ ਚਾਰ ਛਪੇਰੋਂ ਜਿੰਨਾ ਤੁਰਕਾਂ ਦੇ ਰਾਜ ਦਾ ਤੇਜ ਪ੍ਰਤਾਪ ਹੈ ਸਭ ਨੂੰ ਮੱਧਮ ਕਰ ਦੇਵਾਂ ਕਰ ਬਖਸ਼ ਕੋ ਗੁਰ ਚੜ ਆਏ ਇਉਂ ਸਤਸੰਗ ਜੀ ਸੱਚੇ ਪਾਤਸ਼ਾਹ ਨੇ ਬਖਸ਼ ਵਰਦਾਨ ਦੇ ਦਿੱਤਾ ਆਸ਼ੀਰਵਾਦ ਬੰਦੇ ਬਹਾਦਰ ਨੂੰ ਆਪ ਇਹਦੇ ਆਸ਼ਰਮ ਤੋਂ ਕਲਗੀਧਰ ਪਾਤਸ਼ਾਹ ਆ ਗਏ ਅਵਚਲ ਨਗਰ ਸੇ ਬਰ ਜਿਸ ਥਾਏ ਜਿੱਥੇ ਆਪ ਜੀ ਦਾ ਨਗੀਨੇ ਘਾਟ ਆਸਣ ਸੀ ਤੰਬੂ ਚ ਆਏ ਹਨ ਸਾਹਿਬ ਜਾਦੇ ਕੀਨ ਸਤਿਆਰ ਇਧਰ ਸਤਸੰਗ ਜੀ ਬੰਦੇ ਬਹਾਦਰ ਨੇ ਤਾਂ ਕੱਲਾ ਹੀ ਆਉਣਾ ਕੀਤਾ ਪਹਿਲਾਂ ਆਪਣੀ ਸ਼ਕਤੀ ਨਾਲ ਛੇਤੀ ਪੰਜਾਬ ਆ ਗਿਆ ਕਰਾਮਾਤੀਆ ਸੀ ਪਹਿਲਾਂ ਵੀ ਸਤਸੰਗ ਜੀ ਕਮਾਈ ਕੀਤੀ ਸੀ ਇਧਰ ਬਾਬਾ ਕਾਹਨ ਸਿੰਘ ਭਾਈ ਵਿਨੋਦ ਸਿੰਘ ਇਸੇ ਤਰ੍ਹਾਂ ਬਾਜ ਸਿੰਘ ਹੋਰ ਕਈ ਸਿੰਘ ਮਹਾਰਾਜ ਨੇ ਤਿਆਰ ਕਰ ਦਿੱਤੇ ਗਮਨੋ ਰਨ ਕੋ ਜਮਨਾ ਪਾਰ ਕੀ ਕਿਹਾ ਕਿ ਜਮਨਾ ਪਾਰ ਹੋ ਜਾਇਓ ਦਿੱਲੀ ਲੰਘ ਜਾਇਓ ਅੱਗੇ ਪੰਜ ਸਿੰਘ ਹੋਏ ਸਭ ਤਿਆਰ ਪੰਜ ਸਿੰਘ ਸਤਸੰਗ ਜੀ ਨਾਲ ਥਲਵੀਰ ਸਿੰਘ ਤੇ ਰਣ ਸਿੰਘ ਦੋ ਸਿੰਘ ਹੋਰ ਸੀ ਇਹ ਵੀ ਨਾਲ ਹਨ ਬਸਤਰ ਸ਼ਸਤਰ ਸਭ ਕਰ ਸੰਭਾਰ ਇਹਨਾਂ ਨੇ ਵੀ ਆਪਣੇ ਬਸਤਰ ਸੰਭਾਲ ਲਏ ਮਹਾਰਾਜ ਦੀ ਆਗਿਆ ਲੈ ਕੇ ਰੋਹ ਕਰ ਪੰਥ ਪਿਆਨੇ ਘੋੜਿਆਂ ਤੇ ਸਵਾਰ ਹੋ ਕੇ ਰਸਤੇ ਚੱਲ ਪਏ ਬੰਦ ਚਰਨ ਗੁਰ ਕੋ ਧਰ ਧਿਆਨੇ ਮਹਾਰਾਜ ਨੂੰ ਮੱਥਾ ਟੇਕਿਆ ਚਰਨਾ ਤੇ ਕਿਉਂ ਦੱਖਣ ਦੀ ਭੂਮੀ ਹੈ 1200 ਕੋਹ ਦਾ ਪਿੰਡ ਹੈ ਕੀ ਪਤਾ ਫਿਰ ਮੁੜ ਕੇ ਇੱਥੇ ਆਉਣਾ ਕਿ ਨਹੀਂ ਗਾਹਾਂ ਜੰਗ ਕਰਨੇ ਨੇ ਕੀ ਪਤਾ ਸੱਚਖੰਡ ਹੀ ਹੁਣ ਕਲਗੀਧਰ ਪਾਤਸ਼ਾਹ ਦਰਸ਼ਨ ਕਰੀਏ ਜਾ ਕੇ ਇਸ ਮਾਤ ਲੋਕ ਦੀ ਭੂਮੀ ਤੇ ਇਹ ਸਰੀਰ ਨਾ ਰਹਿਣ ਇਹ ਮਨ ਵਿੱਚ ਲੰਮੇ ਦਾਈਏ ਨੇ ਸਤਸੰਗ ਜੀ ਪੰਜੇ ਸਿੰਘ ਉੱਥੋਂ ਚੱਲ ਪਏ ਪਲਟਾ ਲੈਣਾ ਤੁਰਕ ਗਨ ਮਾਰਨ ਸਾਰੇ ਤੁਰਕਾਂ ਨੂੰ ਮਾਰ ਕੇ ਬਦਲਾ ਲੈਣਾ ਸਾਹਿਬਜ਼ਾਦਿਆਂ ਦਾ ਸਤਿਗੁਰ ਕੋ ਕਾਜ ਸੁਧਾਰਨ ਗੁਰੂ ਸਾਹਿਬ ਦਾ ਹੁਕਮਨਾਮੇ ਦਾ ਜਿਹੜਾ ਕਾਰਜ ਹੈ ਉਹ ਸੁਧਾਰਨਾ ਆਦਿ ਵਜੀਦ ਖਾਨ ਹਰ ਭਾਰੇ ਜਿੰਨੇ ਇੱਧਰ ਵਜੀਦ ਖਾਂ ਵਰਗੇ ਦੇਰ ਦਰ ਸੂਬਾ ਲਾਹੌਰੀਆ ਸੀ ਲੁੱਟਣ ਪੁਰਸ ਰਹੰਦ ਤਿਸ ਮਾਰੇ ਇਹਨਾਂ ਸਾਰੀਆਂ ਪੁਰੀਆਂ ਨੂੰ ਲੁੱਟਣਾ ਹੈ ਨਾਨਾ ਦੇਸ਼ ਨਗਰ ਹਰ ਗ੍ਰਾਮੋ ਜਿੰਨੇ ਵੱਡੇ ਵੱਡੇ ਸਤਸੰਗ ਜੀ ਛੋਟੇ ਤੇ ਵੱਡੇ ਪਿੰਡ ਹਨ ਲੰਗਤ ਪਹੁੰਚੇ ਪੰਥ ਤਮਾਮੋ ਸਾਰਾ ਰਸਤਾ ਨੰਬਰਵਾਰ ਲੰਘਦੇ ਗਏ ਥੋੜੇ ਹੀ ਦਿਵਸਨ ਮੈਂ ਆਏ ਥੋੜੇ ਦਿਨਾਂ ਚ ਸਤਸੰਗ ਜੀ ਪੰਜਾਬ ਵਿੱਚ ਆ ਗਏ ਦੱਖਣ ਦੀ ਭੂਮੀ ਚੋਂ ਯਮਨਾ ਪਾਰ ਭਰੇ ਹਰ ਖਾਏ ਬੜੀ ਖੁਸ਼ੀ ਧਾਰੀ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਕੋਈ ਜ਼ਿੰਮੇਵਾਰੀ ਦਿੱਤੀ ਹੈ ਧਰਮ ਦਾ ਜੰਗ ਕਰਨਾ ਹੈ ਬੜੇ ਖੁਸ਼ ਹੋਏ ਸਿੰਘ ਦੋਹਰਾ ਬੰਦਾ ਬਖਸ਼ੀ ਖਾਲਸਾ ਇਧਰ ਸਾਰੇ ਖਾਲਸੇ ਦਾ ਜਥੇਦਾਰ ਜੋ ਬੰਦਾ ਬਹਾਦਰ ਸੀ ਜਿੱਲਾ ਤੇਜ ਦਿਖਰਾਏ ਇਹ ਵੀ ਆਪਣੇ ਤੇਜ ਪ੍ਰਤਾਪ ਨੂੰ ਦਿਖਾਉਂਦਾ ਹੋਇਆ ਚੱਲਿਆ ਆ ਰਿਹਾ ਅਜ਼ਮਤ ਬਲ ਤੇ ਪਹੁੰਚੇਗਾ ਇਹ ਆਪਣੀ ਕਰਾਮਾਤ ਦੇ ਬਲ ਨਾਲ ਖਾਲਸਾ ਹੀ ਸਿੰਘਾਂ ਨਾਲੋਂ ਪਹਿਲਾਂ ਪਹੁੰਚ ਗਿਆ ਪੰਜਾਬ ਸਿੰਘਾਂ ਤੇ ਅਗਵਾਏ ਸਿੰਘਾਂ ਤੋਂ ਪਹਿਲਾਂ ਆ ਗਿਆ ਹੈ ਚੌਪੇ ਜਹ ਤੀਰਥ ਹੈ ਮੋਚਨ ਕਪਾਲ ਕਪਾਲ ਮੋਚਨ ਜਿੱਥੇ ਤੀਰਥ ਹੈ ਸਤ ਸੰਗਤ ਜੀ ਜਗਾਦਰੀ ਦੇ ਨੇੜੇ ਉੱਥੇ ਪਹੁੰਚਿਆ ਬੰਦਾ ਬਹਾਦਰ ਤੇ ਪੰਜ ਕੋਹ ਸਥਲ ਭਾਲ ਉੱਥੋਂ ਪੰਜ ਕੋਹ ਤੇ ਥਾਂ ਸੀ ਇਹ ਭਾਲਿਆ ਜਿਹੜਾ ਇਹ ਗ੍ਰਾਮ ਥੇ ਪੜ
ਬੜਾ ਟੇਹਾ ਨਾਮ ਪਿੰਡ ਹੈ ਸਤਸੰਗ ਜੀ, ਉੱਥੇ ਹੈ ਉੱਥੇ ਬੜਾ ਭਾਰੀ ਉੱਚਾ ਬੰਦਾ ਤੇ ਸਥਲ ਜਾਏ ਪਹੁੰਚੋ, ਉੱਥੇ ਤੇ ਜਾ ਕੇ ਆਸਣ ਲਾ ਲੈ ਬੰਦੇ ਬਹਾਦਰ ਨੇ, ਸਿੰਘਨ ਹਿਤ ਪ੍ਰਤੀਕ ਵੇ ਬੈਸਾ, ਅੜੀਕ ਰਿਹਾ ਕਿ ਗੁਰੂ ਕਰਗੀਧਰ ਪਾਤਸ਼ਾਹ ਕਾਨ ਸਿੰਘ ਵਿਨੋਦ ਸਿੰਘ ਬਾਜ ਸਿੰਘ ਸਿੰਘਾਂ ਨੂੰ ਭੇਜਣਗੇ, ਉਹਨਾਂ ਦੀ ਰਾਇ ਦੇ ਨਾਲ ਫਿਰ ਪ੍ਰੋਗਰਾਮ ਬਣਾ ਕੇ ਸਾਰੇ ਤੁਰਕਾਂ ਮਲੇਸ਼ਾਂ ਤੇ ਧਾਵਾ ਕਰਾਂਗੇ। ਦੇਖੋ ਹੁਕਮ ਗੁਰ ਲਿਆ ਵੇ ਕੈਸਾ, ਸੋਚਦੇ ਆ ਗੁਰੂ ਸਾਹਿਬ ਦਾ ਹੁਕਮਨਾਮਾ ਸਿੰਘ ਲੈ ਕੇ ਆਉਣਗੇ ਮੇਰੇ ਪ੍ਰਤੀ, ਮੈਂ ਪੜ੍ਹ ਕੇ ਦੇਖਾਂਗਾ। ਇੱਧਰ ਵਿਨੋਦ ਸਿੰਘ ਬਾਬਾ ਆਏ, ਇੱਧਰ ਸਤਸੰਗ ਜੀ ਬਾਬਾ ਵਿਨੋਦ ਸਿੰਘ ਜੀ ਵੀ ਪਹੁੰਚ ਗਏ, ਪੰਜੇ ਸਿੰਘ ਸੰਗ ਮਹਿ ਲਿਆਏ, ਨਾਲ ਚਾਰ ਪੰਜ ਸਿੰਘ ਹਨ ਲਿਆਏ, ਜਮੁਨਾ ਨਿਕਟ ਉੱਚ ਥਲ ਹੇਰੇ, ਜਦੋਂ ਜਮੁਨਾ ਦੇ ਇਰਦ ਗਿਰਦ ਇਲਾਕੇ ਚ ਉੱਚਾ ਥਾਂ ਦੇਖਿਆ, ਕੁਝ ਬੰਦੇ ਕੋ ਫਿਰ ਫੇਰੇ, ਇੱਧਰ ਉੱਧਰ ਫਿਰ ਕੇ ਬੰਦੇ ਬਹਾਦਰ ਨੂੰ ਭਾਲਦੇ ਨੇ ਕਿੱਥੇ ਹੈ ਇਹ ਗ੍ਰਾਮ, ਥੇ ਪਰ ਆਏ, ਜਦੋਂ ਟੇਹੇ ਨਗਰ ਦੇ ਥੇ ਤੇ ਪਹੁੰਚੇ, ਬੈਠੇ ਤਹਾਂ ਦੇ ਖਰ ਖਾਏ, ਦੇਖ ਕੇ ਸਤਸੰਗ ਜੀ ਬੰਦੇ ਬਹਾਦਰ ਨੂੰ ਸਿੰਘ ਬੜੇ ਖੁਸ਼ ਹੋਏ, ਬਤੇ ਗੁਰੂ ਜੀ ਕੀ ਕਹਿ ਬੈਸੇ, ਜਾਂਦੇ ਸਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਦੇ ਬਹਾਦਰ ਨੂੰ ਬੁਲਾਈ ਤੇ ਕੋਲੇ ਬੈਠ ਗਏ, ਹੁਕਮ ਗੁਰੂ ਕੋ ਪਾਠ ਕਰਤਾ ਸੀ, ਜੋ ਹੁਕਮਨਾਮਾ ਲਿਖਿਆ ਸੀ ਬੰਦੇ ਬਹਾਦਰ ਨੂੰ ਦੇ ਦਿੱਤਾ ਗੁਰੂ ਸਾਹਿਬ ਦਾ, ਕਿਤਕ ਸਮੇਂ ਲੋਹ ਜਬ ਥਿਰ ਰਹੇ, ਪੜਿਆ ਹੁਕਮਨਾਮਾ ਜਦੋਂ ਬੈਠੇ ਰਹੇ ਕਿਤਨਾ ਸਮਾਂ, ਸਿੰਘਾਂ ਨੇ ਤਬੇ ਬਾ ਕੇ ਮਕਹੇ, ਸਿੰਘਾਂ ਨੇ ਉਸ ਵੇਲੇ ਸਫ਼ਰ ਚੋਂ ਗਏ ਸੀ ਭੁੱਖੇ ਸਨ, ਬਚਨ ਕਹੇ ਹਮ ਮਾਰਗ ਮੈਂ ਚੱਲ ਕਰ ਆਏ, ਇਹ ਬੰਦੇ ਬਹਾਦਰ ਅਸੀਂ ਰਸਤੇ ਚ ਮਜਨਾ ਕਰਦੇ ਆਏ ਆ, ਤੁਮ ਸਿਰ ਪ੍ਰਥਮ ਰਹੇ ਇਸ ਥਾਂ, ਤੂੰ ਪਹਿਲਾਂ ਬੈਠਾ ਇਸ ਥਾਂ ਦੇ ਉੱਤੇ, ਹਮ ਭਲਾ ਕਹਿ ਦੇਹੋ ਆਹਾਰਾ, ਸਾਨੂੰ ਇੱਛਾ ਭੋਜਨ ਛਕਣ ਦੀ, ਲਿਆ ਭੋਜਨ ਛਕਾ, ਇਹ ਸਤਸੰਗ ਜੀ ਨਿਯਮ ਹੈ, ਜੇ ਆਪਾਂ ਪਹਿਲਾਂ ਬੈਠੇ ਹੋਈਏ ਭਾਵੇਂ ਰਾਹ ਚ ਹੀ ਬੈਠੇ ਹੋਈਏ, ਜੇ ਕੋਈ ਮਗਰੋਂ ਕੋਈ ਆਵੇ ਉਹ ਆਪਣਾ ਅਭਿਆਗਤ ਹੈ, ਉਹ ਆਪਣੇ ਕੋਲੋਂ ਕੁਝ ਵੀ ਮੰਗ ਸਕਦਾ, ਕਹਿ ਤਾਂ ਸਕਦੇ ਹਾਂ ਵੀ ਮੈਂ ਹੁਣੇ ਹੀ ਬੈਠਾ ਪਰ ਮੈਂ ਤੇਰਾ ਇੰਤਜ਼ਾਮ ਜ਼ਰੂਰ ਕਰੂੰ, ਮੁੱਕਰਨਾ ਨਹੀਂ ਪੈਂਦਾ ਹੈ, ਨਾ ਹੀ ਮੁੱਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਬੰਦੇ ਬਹਾਦਰ ਨੂੰ ਕਹਿੰਦੇ ਬਈ ਦਿਆ ਭੋਜਨ ਛਕਾ, ਅਸੀਂ ਤੇਰੇ ਕੋਲ ਆਏ ਹਾਂ, ਇਹ ਸੋਚਦਾ ਵੀ ਮੈਂ ਵੀ ਥੋੜ੍ਹਾ ਚਿਰ ਆਇਆ ਉਹਨੂੰ, ਮੈਂ ਹੁਣ ਕਿੱਥੋਂ ਛਕਾਵਾਂ, ਉੱਤਰ ਦੇ ਰਿਹਾ ਜੇਤੇ ਸ਼ੁਦਾ ਕਰੇ ਨਿਰਵਾਰਾ, ਸਿੰਘ ਕਹਿੰਦੇ ਅਸੀਂ ਭੁੱਖ ਮੇਟੀਏ ਲਿਆ ਭੋਜਨ, ਸੁਣ ਬੰਦੇ ਸਭ ਸੰਗ ਬਖਾਨੀ, ਸਾਰੇ ਸਿੰਘਾਂ ਨੂੰ ਬੰਦੇ ਨੇ ਕਿਹਾ ਮੈਂ ਕੁਛ ਜਮਾਨਾ ਪ੍ਰਥਮੈ ਠਾਨੀ, ਖਾਲਸਾ ਜੀ ਮੈਂ ਕਿਹੜਾ ਬਾਹਲਾ ਦੇਰ ਹੋਇਆ ਮੈਨੂੰ ਆਏ ਨੂੰ, ਮੈਂ ਤਾਂ ਇੱਥੇ ਕੋਈ ਰਸਤ ਵਸਤ ਜਮਾ ਨਹੀਂ ਕੀਤੀ, ਏਕਾਕੀ ਸੋਜ ਸੋਜ ਨਾ ਕੋਈ, ਮੈਂ ਉਦਣ ਦਾ ਕੱਲਾ ਹੀ ਇੱਥੇ ਬੈਠਾ, ਰਗੜਾ ਲਾ ਕੇ ਛਕ ਲੈਂਦਾ, ਮੈਂ ਨੀ ਕੜਾਕੇ ਹੀ ਝੱਲਦਾ, ਮੇਰੇ ਕੋਲ ਕੋਈ ਸਮੱਗਰੀ ਨਹੀਂ, ਬਾਸਨ ਬਸਨ ਅਸਨ ਨਹਿ ਜੋਈ, ਕੋਈ ਮੇਰੇ ਕੋਲ ਬਸਤਰ ਨਹੀਂ, ਨਾਲ ਮੇਰੇ ਕੋਈ ਬਰਤਨ ਨਹੀਂ ਹਨ, ਕੋਈ ਭੋਜਨ ਰਸ ਨਹੀਂ, ਜਿਸੇ ਤੇ ਸਤਿਗੁਰ ਇਤੇ ਪਠਾਏ, ਆਪਾਂ ਨੂੰ ਜਿਹੜੇ ਪਰਉਪਕਾਰ ਦੇ ਕਾਰਜ ਵਾਸਤੇ ਸਤਿਗੁਰਾਂ ਨੇ ਭੇਜਿਆ ਹੈ, ਸੋ ਉਦਮ ਕੀਜੇ ਲਿਓ ਖਾਏ, ਪਹਿਲਾਂ ਬੋਣੀ ਉਹੀ ਕਰ ਲਈਏ ਆਪਾਂ, ਬਾਹਰ ਧਾੜ ਕਰਕੇ ਹੀ ਭੋਜਨ ਛਕਿਆ ਜਾਊਗਾ, ਇਹ ਆਪਸ ਮੈਂ ਕਰਤ ਬਖਾਨਾ, ਮੈਂ ਆਪਸ ਵਿੱਚ ਹੀ ਰਹਿਆ ਕਰਦੇ ਸੀ, ਇਸ ਛਿਨ ਅਸਨ ਇਸਤਰੀਆਂ ਨੇ ਆਨਾ, ਜਦ ਨੂੰ ਸਤਸੰਗ ਜੀ ਦੁਪਹਿਰ ਦਾ ਸਮਾਂ ਹੋਇਆ, ਮਾਈਆਂ ਆਪੋ ਆਪਣੇ ਸਿਰਾਂ ਤੇ ਭੋਜਨ ਚੱਕ ਕੇ ਜ਼ਿਮੀਦਾਰਾਂ ਨੂੰ ਲਈ ਜਾਂਦੀਆਂ ਸੀ ਖੇਤਾਂ ਚ, ਜਦੋਂ ਸਤਸੰਗ ਜੀ ਹਲ ਵਗੈਰਾ ਖੇਤੀ ਦਾ ਕੰਮ ਕਰਦੇ, ਰਾਹ ਵਿੱਚ ਜਾਂਦੀਆਂ ਮਾਈਆਂ ਦੇਖ ਰਹੀਆਂ ਭੋਜਨ ਲਈ ਜਾਂਦੀਆਂ, ਰਾਹ ਕਰਤ ਕਰੀ ਜਿੱਥੇ ਜ਼ਿਮੀਦਾਰ ਖੇਤੀ ਕਰਦੇ ਨੇ ਖੇਤਿਆਂ ਚ, ਇਹਨੇ ਤੇ ਲੀਏ ਜਾਤ ਤੇ ਸਹੇਰੀ, ਮਾਈਆਂ ਜਾਂਦੀਆਂ ਰੋਟੀਆਂ ਦੇਖਦੀਆਂ ਇਹਨਾਂ ਨੇ, ਬੰਦਾ ਕਹੇ ਸੁਣੋ ਸਿੱਖ ਭਾਈ, ਬੰਦਾ ਬਹਾਦਰ ਕਹਿੰਦਾ ਖਾਲਸਾ ਜੀ ਸੁਣੋ, ਇਹ ਗੁਰ ਪਠਿਓ ਛੀਨ ਲਿਓ ਖਾਈ, ਆਹ ਦੇਖੋ ਤਾਂ ਗੁਰੂ ਸਾਹਿਬ ਨੇ ਰਸਤਾ ਭੇਜ ਤੀਆਂ ਦਰਗਾਹੋਂ, ਫੜ ਲੋ ਮਾਈਆਂ ਦੇ ਕੋਲੋਂ ਭੋਜਨ, ਪ੍ਰਥਮ ਸ਼ਗਨ ਭੋਜਨ ਕਹੋ ਆਛੇ, ਇਹ ਪਹਿਲਾਂ ਸ਼ਗਨ ਕਰੋ, ਹਮਲਾ ਕਰਦਾ ਪਹਿਲਾਂ ਅੰਨ ਤੇ ਹਮਲਾ ਕਰੋ, ਅਪਰ ਵਸਤੇ ਲੁੱਟੇ ਸਭ ਪਾਸੇ, ਹੋਰ ਵਸਤੂਆਂ ਫੇਰ ਲੁੱਟਾਂਗੇ, ਸੁਣ ਕੇ ਸ਼ੁੱਧ ਤੋਂ ਉਠੇ ਤਤਕਾਲਾ, ਅੱਗੇ ਹੀ ਪਹਿਲਾਂ ਭੁੱਖੇ ਸੀ ਜਿਵੇਂ ਸਤਸੰਗ ਜੀ, ਭੁੱਖਾ ਬਾਜ ਚਿੜੀਆਂ ਤੇ ਪੈਂਦਾ, ਐ ਸਿੰਘ ਛੇਤੀ ਦੇਣੇ ਸੁਣ ਕੇ ਉੱਠ ਖੜੇ, ਸਰਬ ਰੋਟ ਕਾ ਛੀਨ ਉਤਾਲਾ, ਮਾਈਆਂ ਨੂੰ ਕੁਛ ਨੀ ਕਿਹਾ, ਉਹਨਾਂ ਨੂੰ ਕਿਹਾ ਭਾਈ ਭੋਜਨ ਸਾਨੂੰ ਦੇ ਦਿਓ, ਤੁਸੀਂ ਆਪਦੇ ਪਤੀਆਂ ਨੂੰ ਹੋਰ ਘਰੋਂ ਲੈ ਆਇਓ, ਅਸੀਂ ਭੁੱਖੇ ਆ, ਸਾਰਿਆਂ ਦੇ ਅਸਰਾਂ ਤੋਂ ਬਾਈਆਂ ਤੇ ਰੋਟੀਆਂ ਖੋਲੀਆਂ, ਜਲ ਪਰ ਬੈਠਿਆ ਜਨ ਸੋ ਕਰੀ, ਜਲ ਨੇੜੇ ਸੀਗਾ ਸਤਸੰਗ ਜੀ, ਉੱਥੇ ਨੇੜੇ ਬੈਠ ਕੇ ਛਕਣਾ ਕੀਤੀਆਂ, ਸੁਦਾ ਅਦਕ ਥੀ ਸਭ ਪਰ ਹਰੀ, ਬਹੁਤ ਭੁੱਖ ਸਿੰਘਾਂ ਨੂੰ ਲੱਗੀ ਸੀ ਭਾਈ, ਉਹ ਨਿਵਰਤ ਕਰ ਲਈ, ਇਸਤਰੀ ਅਦਕ ਪਾਏ ਕਰ ਰੌਰਾ, ਇਸਤਰੀਆਂ ਦੇ ਪਾਤਾ ਰੌਲਾ, ਡਾਕੂ ਆ ਗਏ, ਚੋਰ ਆ ਗਏ, ਸਾਡੇ ਭੋਜਨ ਖੋ ਰਹੇ, ਗਈ ਪਕਾਰਤ ਪਤ ਜਿਸ ਠੋਰਾ, ਜਿੱਥੇ ਪਤੀ ਸੀ ਉਹਨਾਂ ਖੱਤਿਆਂ ਚ ਗਈਆਂ ਰੋਂਦੀਆਂ, ਮਾਰਗ ਮੈਂ ਬੈਠੇ ਬਟ ਪਾਰ, ਤੇ ਰਾਹ ਵਿੱਚ ਡਾਕੂ ਬੈਠੇ
ਬੈਠੇ ਹਨ ਸਾਡੇ ਕੋਲ ਭੋਜਨ ਖੋਲਿਆ ਉਹਨਾਂ ਨੇ ਉੱਚੇ ਬਹੁ ਪੁਕਾਰ ਕਰ ਹਾਰੀ ਜਦੋਂ ਅਸੀਂ ਉੱਚੀ ਉੱਚੀ ਪੁਕਾਰਿਆ ਮਹਿਮਾਨੇ ਕੁਛ ਨਿਰਭੈ ਸੋ ਭਾਰੀ ਉਹ ਤਾਂ ਬੜੇ ਨਿਰਭੈ ਨੇ ਉਹਨਾਂ ਤਾਂ ਪੂਰਾ ਡਰ ਨੀ ਮੰਨਿਆ ਸਾਡਾ ਭੋਜਨ ਖੋ ਕੇ ਖਾ ਗਏ ਉਹ ਪਿੰਡ ਛੋਟਾ ਜਿਹਾ ਸੀ ਨੇੜੇ ਸਾਧ ਸੰਗਤ ਜੀ ਜਿੰਨੇ ਜਿਮੀਦਾਰ ਸੀ ਸਾਰੇ ਇਕੱਠੇ ਹੋ ਗਏ ਉਹਦੇ ਅਲਪ ਹੀ ਬਸਨੇ ਹਾਰੇ ਬਸਣ ਵਾਲੇ ਥੋੜੇ ਸੀ ਲੈ ਲਸ਼ਕਦਾਰੇ ਰਸਾਏ ਆਪੋ ਆਪਣੀਆਂ ਡਾਂਗਾਂ ਖਿੱਚ ਲਈਆਂ ਜੱਟਾਂ ਨੇ ਹੁਣ ਕਿੱਥੇ ਖਾਲਸਾ ਕਿੱਥੇ ਜੱਟ ਦੀ ਡਾਂਗ ਵੀ ਉਧਰ ਵੀ ਜ਼ਬਰ ਹੁੰਦੀ ਹੈ ਆ ਗਏ ਸਤਸੰਗ ਲੜਨ ਮਾਰਨ ਕਾਰਨ ਤੂਰਨ ਧਾਏ ਜਦੋਂ ਮਾਰਨ ਵਾਸਤੇ ਆਏ ਛੇਤੀ ਆਪ ਤਾਂ ਦੂਰ ਹੈ ਜੋਏ ਜਦੋਂ ਦੇਖ ਲੇ ਸਿੰਘਾਂ ਨੇ ਕਿਹਾ ਤਾਂ ਜੱਟ ਸਾਨੂੰ ਮਾਰਨ ਆ ਰਹੇ ਨੇ ਸਾਵਧਾਨ ਆ ਕੇ ਸਿਖੋਏ ਸਿੰਘ ਵੀ ਸ਼ਸਤਰ ਖਿੱਚ ਕੇ ਸਾਵਧਾਨ ਹੋ ਗਏ ਕਰ ਤੈਨੂੰ ਪ੍ਰਹਾਰ ਚਲਾਏ ਜਦੋਂ ਨੇੜੇ ਹੋ ਕੇ ਡਾਂਗਾਂ ਲੱਗੇ ਬਹਾਉਣ ਮਾਰ ਮਾਰ ਕਰ ਚਹੁੰ ਦਿਸ਼ਿਆਏ ਮਾਰ ਲੋ ਕਰਕੇ ਆਏ ਚਾਰ ਸਪੇਰੇ ਘੇਰਾ ਕੱਤ ਕੇ ਲਸ਼ਟ ਪ੍ਰਹਾਰ ਸਹਾਰ ਸੰਭਾਰੇ ਸਿੰਘਾਂ ਨੇ ਸਤਸੰਗ ਜੀ ਉਹਨਾਂ ਦੀਆਂ ਲਾਠੀਆਂ ਦੇ ਬਾਰ ਸਹਾਰ ਲਏ ਖੜਗ ਤਦ ਛਿਨ ਕੱਟ ਡਾਰੇ ਤਲਵਾਰਾਂ ਖਿੱਚ ਕੇ ਸਤਸੰਗ ਜੀ ਉਹ ਕੱਟ ਕੱਟ ਕੇ ਸਿੱਟ ਦਿੱਤੇ ਭਜਨ ਦੇ ਨਾ ਕਿਸੂ ਸਥਾਨ ਕੋਈ ਭਜਨ ਨੀ ਦਿੱਤਾ ਹੈ ਪਹੁੰਚ ਪਹੁੰਚ ਢਕੀਨ ਸਹਾਨ ਨੇੜੇ ਪਹੁੰਚ ਪਹੁੰਚ ਕੇ ਸਭ ਮਾਰ ਦਿੱਤੇ ਜਿੰਨੇ ਆਏ ਸੀ ਚੜ ਕੇ ਬਹੁਰ ਗ੍ਰਾਮ ਕੇ ਵਿੱਚ ਸੁਧਾਰੇ ਫੇਰ ਸਿੰਘਾਂ ਨੇ ਢਿੱਲ ਨੀ ਕੀਤੀ ਬੰਦੇ ਦਾ ਹੁਕਮ ਮੰਨ ਕੇ ਨਗਰ ਦੇ ਚ ਪ੍ਰਵੇਸ਼ ਹੋ ਗਏ ਲੀਨ ਸਭ ਵਸਤ ਸੰਭਾਰੇ ਜਿੰਨੀਆਂ ਵਸਤੂਆਂ ਅਸੀਂ ਘਰਾਂ ਦੀਆਂ ਖੋਲੀਆਂ ਦੌੜ ਕਰ ਲੁੱਟ ਮਚਾਈ ਉਸੇ ਵੇਲੇ ਸਤਸੰਗ ਜੀ ਦੌੜ ਕੇ ਲੁੱਟ ਮਾਰ ਸ਼ੁਰੂ ਕਰ ਦਿੱਤੀ ਆਨ ਮਿਲੇ ਕੇਤਕ ਨਰ ਧਾਈ ਜਦੋਂ ਪਤਾ ਲੱਗਿਆ ਕਿ ਲੁੱਟ ਮਾਰ ਸ਼ੁਰੂ ਹੋ ਗਈ ਹੋਰਾਂ ਪਿੰਡਾਂ ਦੇ ਵਿੱਚੋਂ ਲੁਟੇਰੇ ਇਕੱਠੇ ਹੋ ਗਏ ਸਤਸੰਗ ਜੀ ਕਹਿੰਦੇ ਬੰਦਾ ਬਹਾਦਰ ਸੂਰਮੇ ਲੈ ਕੇ ਆਇਆ ਚਲੋ ਆਪਾਂ ਮਾਰਨਾ ਕਿਸੇ ਨੂੰ ਨੀ ਜਿੱਥੇ ਫਤਿਹ ਕਰਿਆ ਗੁਰੂ ਆਪਾਂ ਲੁੱਟਦਾ ਮਗਰੋਂ ਲਿਆ ਕਰਾਂਗੇ ਦਾਗੇ ਹੋਏ ਸੋ ਰਨ ਮੈਂ ਜੂਝੈ ਬਿਨ ਦਾਗੇ ਭੱਗ ਜਾਈ ਇਹ ਗੁਰਬਾਣੀ ਦੀ ਗਵਾਹੀ ਹੈ ਜਿਨ੍ਹਾਂ ਦੇ ਭਾਈ ਮੋਢਿਆਂ ਦੇ ਬਿੱਲੇ ਲੱਗੇ ਨੇ ਉਹ ਤਾਂ ਜੰਗ ਚ ਸ਼ਹੀਦ ਹੋਣਗੇ ਜਿਹੜੇ ਨਹੀਂ ਜਿਨ੍ਹਾਂ ਦੇ ਬਿੱਲੇ ਉਹ ਲੁਟੇਰੇ ਨੇ ਜੇ ਫੌਜ ਜਿੱਤਦੀ ਜਾਂਦੀ ਆ ਤਾਂ ਨਾਲ ਦੀ ਨਾਲ ਲੁੱਟ ਕੇ ਲਈ ਜਾਂਦੇ ਹੈ ਜੇ ਦੇਖਿਆ ਮੂਹਰੋਂ ਜ਼ੋਰ ਪੈ ਗਿਆ ਅੜਦੇ ਨਹੀਂ ਨੱਠ ਜਾਂਦੇ ਨੇ ਪਹਿਲਾਂ ਹੀ ਸੂਰਮਿਆਂ ਤੋਂ ਪਰ ਉਸ ਵੇਲੇ ਜਿਨ੍ਹਾਂ ਦੇ ਭਾਈ ਮੋਢਿਆਂ 'ਤੇ ਲੱਗੇ ਨੇ ਬਿੱਲੇ ਉਹ ਤਾਂ ਨਹੀਂ ਨੱਠਦੇ ਉਹ ਤਾਂ ਭਾਵੇਂ ਸ਼ੀਧੀਆਂ ਪਾ ਜਾਣ ਪਿੱਛੇ ਨਹੀਂ ਨੱਠਦੇ ਸੋ ਬਹੁਤ ਸਾਰੇ ਸਤਸੰਗੀ ਪਿੰਡਾਂ 'ਚੋਂ ਲੋਕ ਲੁਟੇਰੇ ਬੰਦੇ ਬਹਾਦਰ ਨਾਲ ਰਲ ਗਏ ਖਾਲਸਾ ਕਿਸੇ ਨੂੰ ਨਹੀਂ ਲੁੱਟਦਾ ਜੇ ਲੋੜ ਅਨੁਸਾਰ ਜਿਵੇਂ ਸਤਸੰਗੀ ਰੋਟੀਆਂ ਲਈਆਂ ਨੇ ਭੁੱਖ ਤਾਂ ਭਾਈ ਕਿਸੇ ਦਾ ਲਿਹਾਜ਼ ਨਹੀਂ ਕਰਦੀ ਹੋਰ ਕੋਈ ਲਾਲਚ ਨਹੀਂ ਕਰਦੇ ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਲੁੱਟੀ ਜਾਂ ਕੋਈ ਸੋਨਾ ਨਹੀਂ ਕਿਸੇ ਧੀ ਭੈਣ ਦਾ ਖੋਇਆ ਸਿਰਫ ਸਤਸੰਗ ਜੀ ਭੋਜਨ ਲਿਆ ਹੈ ਸੋ ਦਿਨ ਤਿਸੀ ਗ੍ਰਾਮ ਬਿਤਾਇਆ ਉਹ ਫਤਿਹ ਕਰਕੇ ਉਸ ਨਗਰ ਨੂੰ ਬੰਦੇ ਬਹਾਦਰ ਨੇ ਦਿਨ ਬਤੀਤ ਕੀਤਾ ਜਿਸਮੇ ਮਤਾ ਕੀਨ ਮਿਲ ਸਾਰੇ ਰਾਤ ਨੂੰ ਸਿੰਘਾਂ ਨੇ ਰਾਇਕ ਕੀਤੀ ਮਿਲ ਕੇ ਆਪਣਾ ਬੈਠਣ ਬਣੇ ਸੁਖਾਰੇ ਤੇ ਹੁਣ ਆਪਾਂ ਨੂੰ ਸੁਖਾਲੇ ਹੋ ਕੇ ਬੈਠਣ ਦੀ ਲੋੜ ਨਹੀਂ ਉਠੋ ਪ੍ਰਾਤ ਕੋ ਲੂਟ ਮਚਾਵੋ ਸਵੇਰੇ ਹੋਰ ਕਿਤੇ ਹਮਲਾ ਕਰੀਏ ਲੁੱਟੀਏ ਨਿਕਟ ਗ੍ਰਾਮ ਲਗ ਲਗ ਦਰਸਾਵੋ ਜਿੰਨੇ ਨੇੜੇ ਨੇੜੇ ਪਿੰਡ ਨੇ ਇਹਨਾਂ ਨੂੰ ਪਹਿਲਾਂ ਫਤਿਹ ਕਰ ਲਈਏ ਜੁਆਰ ਪਰੇ ਕਟਾ ਕਰ ਦੀਜੈ ਜੋ ਵੀ ਅੜੇਗਾ ਕੋਈ ਤੁਰਕ ਮੁਸਲਮਾਨਾਂ ਨੂੰ ਕੱਟੀ ਚੱਲੋ ਬਸਤ ਦਰਬਾਰ ਸਭ ਲਈ ਜੈ ਉਹਦੀਆਂ ਉਹਨਾਂ ਦੀਆਂ ਵਸਤਾਂ ਧਨ ਲਈ ਚੱਲੋ ਜਹੈ ਜੇ ਲੂਟਣ ਸੋ ਨਰ ਜਹੈ ਜਹੈ ਜਿੱਥੇ ਜਿੱਥੇ ਸਤਸੰਗ ਜੀ ਥਾਂ ਥਾਂ ਤੇ ਡੌਂਡੀ ਪਟਵਾ ਦਿੱਤੀ ਜਿਹਨੇ ਭਾਈ ਮਾਲ ਲੁੱਟਣਾ ਆ ਜਾਓ ਸਾਡੇ ਨਾਲ ਮਾਨਵ ਜਾਏ ਬੁਲਾਵੇ ਤਹਿ ਤਹਿ ਲਿਆਏ ਉੱਥੋਂ ਬੁਲਾਵ ਲਾ ਕੇ ਲੁਟੇਰਿਆਂ ਨੂੰ ਕਿਤੇ ਕਿਸ ਥਲ ਨਰ ਤਵੇ ਪਠਾਏ ਕਿਤਨੇ ਕ ਥਾਵਾਂ ਤੇ ਬੰਦੇ ਭੇਜ ਦਿੱਤੇ ਬੰਦੇ ਬਹਾਦਰ ਨੇ ਜਾਮਨ ਵਿੱਚ ਹਕਾਰ ਮਲਾਏ ਰਾਤੋ ਰਾਤ ਸਤਸੰਗ ਜੀ ਪਿੰਡਾਂ 'ਚ ਲੁਟੇਰੇ ਬਹੁਤ ਇਕੱਠੇ ਹੋ ਕੇ ਆ ਗਏ ਸਭ ਕੋ ਬੰਦੇ ਧੀਰਜ ਦੀਨ ਸਾਰਿਆਂ ਨੂੰ ਬੰਦੇ ਬਹਾਦਰ ਨੇ ਧੀਰਜ ਦਿੱਤੀ ਫਤੋ ਕੇ ਲੂਟੋ ਤਰਾਸ ਬਿਹੀਨ ਡਰੇ ਉਹਨਾਂ ਬੰਦਾ ਬਹਾਦਰ ਕਹਿੰਦਾ ਲੁਟੇਰਿਆਂ ਨੂੰ ਡੱਠੇ ਉਹਨਾਂ ਜਿੰਨਾ ਮਾਲ ਲੁੱਟਣਾ ਲੁੱਟੀ ਚੱਲੇ ਸਾਨੂੰ ਨਾ ਸਾਡੇ ਖਾਲਸੇ ਨੂੰ ਲਾਲਚ ਹੈ ਕਿਸੇ ਵਸਤੂ ਦਾ ਨਾ ਮੈਨੂੰ ਲਾਲਚ ਹੈ ਇਹ ਮਲੇਸ਼ਾਂ ਦੇ ਘਰ ਤੁਸੀਂ ਲੁੱਟ ਲਓ ਅਸੀਂ ਇਹਨਾਂ ਨੂੰ ਦੰਡ ਦੇਣਾ ਮਿਲੇ ਸ਼ਸਤਰ ਸ਼ਤਰ ਗਨ ਮੈਂ ਰਖਵਾਰੋ ਜਿੱਥੇ ਦੁਸ਼ਮਣ ਨਾਲ ਭੇਡ ਹੋਊ ਮੈਂ ਰਾਖਾ ਹੋਊਗਾ ਤੁਹਾਡਾ ਬੰਦਾ ਬਹਾਦਰ ਕਹਿੰਦਾ ਖਰੇ ਕਾਂਕੀ ਪੁੰਜ ਸੰਘਾਰੋ ਜਦੋਂ ਇਕੱਲੇ ਇੱਕ ਪਾਸੇ ਕਰਕੇ ਸਾਰਿਆਂ ਨੂੰ ਮਾਰੋ ਮਸਲਤ ਹਿਮ ਕਰ ਰਹੇ ਸੁਚੇਤ ਕਿਉਂ ਸਤਸੰਗ ਜੀ ਰਾਤ ਨੂੰ ਰਹਿ ਕਰਕੇ ਸਾਵਧਾਨ ਹੋਏ ਜਾਗਰਤ ਭਏ ਕਰਨ ਰਨ ਖੇਤ ਜਾਗਦੇ ਭਏ ਸਿੰਘ ਸੂਰਮੇ ਜੰਗ ਭੂਮਿਕਾ ਚ ਲੜਨ ਲਈ ਚਾਰ ਘੜੀ ਕੇ ਅੰਮ੍ਰਿਤ ਵੇਲੇ ਜਦੋਂ ਚਾਰ ਘੜੀਆਂ ਰਹਿ ਗਈਆਂ ਤੜਕਾ ਹੋਇਆ ਸੁਚ ਨਾਨੇ ਹਾਂ ਜੋ
ਜੁਗ ਲੈ ਲੇ ਸਿੰਘ ਸਾਰੇ ਭਾਈ ਬਾਣੀ ਪੜ੍ਹਦੇ ਇਸ਼ਨਾਨ ਪਾਨ ਕਰਕੇ ਸ਼ਸਤਰ ਧਾਰੀ ਅਲਪਕ ਰਾਮ ਨਰਸਪਤ ਨਿਸ਼ਾਂਕ ਜਿੱਥੇ ਸਤਸੰਗ ਜੀ ਇਰਦ ਗਿਰਦ ਪਿੰਡ ਸੀ ਲੋਕ ਬੇਪਰਵਾਹ ਹੋ ਕੇ ਸੁਣਦੇ ਔਚਕ ਪਰੇ ਜਾਏ ਇੱਕ ਅੰਕ ਜਾ ਕੇ ਇੱਕ ਪਾਸਿਓ ਸਤਸੰਗ ਜੀ ਸਿੰਘ ਪੈ ਨਿਕਲੇ ਹਮਲਾ ਕਰਤਾ ਰਾਸਨ ਲੈ ਨਿਜ ਪ੍ਰਾਣ ਪਲਾਏ ਬਹੁਤ ਸਾਰੇ ਤਾਂ ਸਤਸੰਗ ਜੀ ਡਰਦੇ ਆਪਣੇ ਪ੍ਰਾਣ ਲੈ ਕੇ ਨੱਠ ਗਏ ਸੋ ਬਚ ਰਹੇ ਅਰੇ ਸਭ ਘਾਏ ਜਿਹੜਾ ਅੜਿਆ ਉਹ ਮਾਰਿਆ ਗਿਆ ਵਸਤ ਨਾਦ ਲੂਟ ਕਰ ਭਲੇ ਬਹੁਤ ਸਾਰੀਆਂ ਵਸਤੂਆਂ ਲੁੱਟੀਆਂ ਲਰਨ ਕੋ ਖਲੇ ਜਿਉਂ ਜਿਉਂ ਸਤਸੰਗ ਜੀ ਗਾਹਾਂ ਵੱਧਦਾ ਬੰਦਾ ਬਹਾਦਰ ਦਲ ਲੈ ਕੇ ਤਿਉਂ ਤੇ ਹੋਰ ਫੌਜ ਵੱਧਦੀ ਜਾਂਦੀ ਹੈ ਨਿਕਟ ਨਿਕਟ ਕੇ ਗ੍ਰਾਮ ਦਤੀਨ ਇਰਦ ਗਿਰਦ ਦੇ ਦੋ ਤਿੰਨ ਪਿੰਡ ਹੋਰ ਫਤਿਹ ਕਰ ਲਏ ਧਨ ਵਸਤੂ ਪੀਨ ਧਨ ਵਸਤੂਆਂ ਲੁੱਟਦੀਆਂ ਉਹਨਾਂ ਦੀਆਂ ਰੌਰੇ ਕਹੋ ਹੀਰ ਲੁਟੇਰੇ ਇਹੋ ਜਿਹਾ ਰੌਲਾ ਸੁਣ ਕੇ ਖਾਲਸਾ ਜੀ ਸੁਣ ਸੁਣੇ ਆਨ ਮਿਲੇ ਚੌਂ ਫੇਰੇ ਹੋਰ ਦੂਰ ਦੂਰ ਦੇ ਲੁਟੇਰੇ ਆ ਕੇ ਬੰਦੇ ਬਹਾਦਰ ਨਾਲ ਮਿਲ ਗਏ ਤੀਕ ਤੀਨ ਸੌ ਪਏ ਸ਼ਾਮ ਤੱਕ ਸਤਸੰਗ ਜੀ ਕਿੱਥੇ ਤਾਂ ਪੰਜ ਸਿੰਘ ਤੇ ਕੱਲਾ ਬੰਦਾ ਬਹਾਦਰ ਪੰਜ ਛੇ ਹੀ ਸੀ ਕਿੱਥੇ 300 ਦੀ ਗਿਣਤੀ ਹੋ ਗਈ ਪਾਣੇ ਆਸ਼ੇ ਕਰ ਲਏ ਰਾਤ ਨੂੰ ਲੰਗਰ ਚੱਲਣ ਲੱਗ ਗਏ ਛਕਣਾ ਛਕਾਉਣਾ ਕੀਤਾ ਕਰੇ ਹਰਖ ਧਰ ਮਾਰ ਬਕਾਰਾ ਖੁਸ਼ੀ ਧਾਰ ਕੇ ਸਤਸੰਗ ਜੀ ਮਾਰ ਬਕਾਰਾ ਮਾਰ ਲੋ ਦਿੱਲੀ ਨੂੰ ਮਾਰ ਲੋ ਲਾਹੌਰ ਨੂੰ ਐ ਬੋਲੇ ਬੋਲਦੇ ਸਿੰਘ ਇਨੋ ਦੇਸ਼ਨ ਤੁਰਕ ਸੰਘਾਰਾ ਤੁਰਕਾਂ ਨੂੰ ਮਾਰ ਕੇ ਦੇਸ਼ ਖੋਲੋ ਇਹਨਾਂ ਤੋਂ ਜਕਾਰੇ ਛੱਡਣ ਲੱਗ ਗਏ ਆਜੋ ਲੂਟ ਲੂਟ ਧਨ ਭਾਰੇ ਜਿਉਂ ਸਤਸੰਗ ਜੀ ਸਿੰਘ ਸੂਰਮੇ ਤਾਂ ਸ਼ਸਤਰ ਲੁੱਟਦੇ ਹਨ ਜਿੱਥੇ ਕਿੱਥੇ ਮਿਲਦੇ ਹਨ ਅਲਪ ਵੱਡੇ ਹੈ ਕਿਤਕ ਸੰਭਾਰੇ ਬਹੁਤ ਸਾਰੇ ਪਿੰਡਾਂ ਚੋਂ ਘੋੜੇ ਮਿਲ ਗਏ ਛੋਟੇ ਵੱਡੇ ਘੋੜੇ ਵੀ ਸਾਂਭੇ ਤੀਨ ਦਿਵਸੇ ਮੈਂ ਧੂਮ ਉਤਾਰੀ ਤਿੰਨ ਦਿਨ ਧੁੰਮ ਪਾ ਕੇ ਰੱਖ ਦਿੱਤੀ ਪਰਿਓ ਦੇਸ਼ ਮੈਂ ਰੌਲਾ ਭਾਰੀ ਸਾਰੇ ਸਤਸੰਗ ਜੀ ਦੇਸ਼ ਵਿੱਚ ਰੌਲਾ ਪੈ ਗਿਆ ਗੁਰਗ੍ਰਾਮਨ ਮੈਂ ਨਰਸ ਵਧਾਨੇ ਵੱਡੇ ਵੱਡੇ ਪਿੰਡਾਂ ਚ ਕਸਬਿਆਂ ਚ ਲੋਕ ਪਹਿਰਾ ਦੇਣ ਲੱਗ ਗਏ ਸਾਵਧਾਨ ਹੋ ਗਏ ਕਿਤੇ ਬੰਦਾ ਬਹਾਦਰ ਸਾਡੇ ਨਗਰ ਤੇ ਹਮਲਾ ਨਾ ਕਰੇ ਸ਼ਸਤਰ ਖਰੇ ਡਰ ਮਾਨੇ ਭੈ ਧਾਰਦੇ ਆਪੋ ਆਪਣੇ ਸ਼ਸਤਰ ਲੈ ਕੇ ਖੜੇ ਨੇ ਆਪਣੇ ਪਿੰਡਾਂ ਤੇ ਪਹਿਰਾ ਦਿੰਦੇ ਨੇ ਮੁਸਤਾਬਾਦ ਨਗਰ ਢਿੱਗ ਭਾਰਾ ਮੁਸਤਾਬਾਦ ਪੁਰਾਣਾ ਸਤਸੰਗੀ ਸ਼ਹਿਰ ਹੈ ਬੜਾ ਭਾਰੀ ਸਿਰ ਪੱਟ ਦੋਨ ਹਜ਼ਾਰਾ ਇੱਥੇ ਰੰਗੜ ਲੋਕ ਸੀ ਸਤਸੰਗ ਜੀ ਜੁਰਮ ਕਰਨ ਵਾਲੇ ਤੁਰਕ ਕਸਾਈ ਇਹਨਾਂ ਦੇ ਕੋਲੇ 2000 ਦੀ ਗਿਣਤੀ ਫੌਜ ਸੀ ਮਰੇ ਲੁੱਟੇ ਜਿਨ ਕੇ ਇਹਨਾਂ ਗਏ ਇਹਨਾਂ ਦੇ ਸਤਸੰਗ ਜੀ ਕੋਈ ਮਰਿਆ ਨਹੀਂ ਸੀ ਕੋਈ ਲੁੱਟਿਆ ਨਹੀਂ ਸੀ ਕੁਝ ਪੁਕਾਰ ਪੁਕਾਰਦ ਭਏ ਇਹ ਉੱਚੀ ਸਤਸੰਗ ਜੀ ਪੁਕਾਰਦੇ ਭਏ ਸਮ ਮਾਲਕ ਬੈਠੇ ਸੁਖ ਸੰਗ ਕੀ ਜਾ ਕੇ ਕਹੇ ਜਿਹੜੇ ਛੋਟੇ ਪਿੰਡਾਂ ਵਾਲੇ ਸੀ ਨਾ ਉਜੜੇ ਕਹਿੰਦੇ ਤੁਸੀਂ ਸਾਰੇ ਛੋਟੇ ਪਿੰਡਾਂ ਦੇ ਮਾਲਕ ਹੋ ਸਾਡੇ ਕੋਲੋਂ ਹਾਲਾ ਲੈਂਦੇ ਹੋ ਆਪ ਇੱਥੇ ਫੌਜ ਲਈ ਬੈਠੇ ਹੋ ਮੁਸਤਫਾਬਾਦ ਵਿੱਚ ਆ ਜਿਹੜੀ ਫੌਜ ਫਿਰਦੀ ਆ ਬਾਹਰ ਲੁਟੇਰਿਆਂ ਦੀ ਤੁਸੀਂ ਸਾਡੀ ਮਦਦ ਕਿਉਂ ਨਹੀਂ ਕਰਦੇ ਸਾਡੀ ਮਦਦ ਕਰੋ ਗ੍ਰਾਮ ਲੁੱਟੇ ਉਜਰੇ ਡਰ ਜੰਗ ਅਸੀਂ ਜੰਗ ਤੋਂ ਡਰਦੇ ਸਾਰੇ ਅਸੀਂ ਲੁੱਟੇ ਗਏ ਹਾਂ ਸੁਣ ਬੂਝਿਓ ਅਸ ਆਇਓ ਕੌਣ ਉਹ ਪੁੱਛਦੇ ਨੇ ਵੱਡੇ ਵੱਡੇ ਸਰਦਾਰ ਰੰਗੜ ਸਤਸੰਗ ਜੀ ਮੁਸਤਫਾਬਾਦ ਦੇ ਲੋਕਾਂ ਤੋਂ ਕਿ ਕੌਣ ਆ ਗਿਆ ਤੁਹਾਨੂੰ ਲੁੱਟਣ ਵਾਲਾ ਜਿਨ ਬਿਨ ਤਰਾਸ ਉਜਾਰੇ ਪੌਣ ਜਿਹਨੇ ਬਿਨਾਂ ਡਰ ਤੋਂ ਹੀ ਤੁਹਾਡੇ ਘਰ ਉਜਾੜ ਦਿੱਤੇ ਕਹੇ ਸੋ ਕੁਛ ਨਹੀਂ ਜਾਣਿਓ ਜਾਈ ਲੋਕ ਕਹਿੰਦੇ ਸਾਨੂੰ ਕੁਛ ਨੀ ਪਤਾ ਲੱਗਦਾ ਕਿੱਥੋਂ ਆਏ ਨੇ ਕਿੱਧਰ ਨੂੰ ਜਾਂਦੇ ਸੀ ਆ ਕੇ ਪੈਰ ਨਿਕਲਦੇ ਨੇ ਪਿੰਡਾਂ ਚ ਦਿਨ ਪ੍ਰਾਤ ਹੋਤ ਜਾਤ ਸੁਮਦਾਈ ਦਿਨ ਰਾਤ ਵੱਧਦੇ ਹੀ ਜਾਂਦੇ ਨੇ ਉਹ ਤਾਂ ਕਹਾਂ ਤੁਰਕ ਪਤ ਹੋਏ ਸਤਿਆਰ ਉਸ ਵੇਲੇ ਸਤਸੰਗੀ 2000 ਦੀ ਗਿਣਤੀ ਤੁਰਕਾਂ ਦੀ ਫੌਜ ਸੀ ਮੁਸਤਫਾਬਾਦੀਆਂ ਦੀ ਇਹ ਲੜਨ ਨੂੰ ਬੰਦੇ ਬਹਾਦਰ ਨਾਲ ਤਿਆਰ ਹੋਏ ਜੀਨ ਤਰੰਗ ਨੇ ਤੂਰਨ ਡਾਰ ਛੇਤੀ ਘੋੜਿਆਂ ਤੇ ਕਾਠੀਆਂ ਪਾਈਆਂ 2000 ਚੜ ਕਰ ਅਸਵਾਰ 2000 ਦੀ ਗਿਣਤੀ ਜਦੋਂ ਸਵਾਰ ਘੋੜ ਸਵਾਰ ਤੁਰਕ ਚੜੇ ਦੋਏ ਤੋਪ ਲੈ ਸੰਗ ਜੁਝਾਰ ਦੋ ਤੇ ਤੋਪਾਂ ਸੀ ਇਹਨਾਂ ਜੂਝਣ ਵਾਲੇ ਸੂਰਮਿਆਂ ਕੋਲੇ ਕੂਟ ਜਹਾਂ ਕੀਨ ਸਡੇਰਾ ਇਹਨਾਂ ਨੇ ਸਤਸੰਗ ਜਿੱਥੇ ਲੁੱਟ ਖੁੱਟ ਕੇ ਬੰਦੇ ਬਹਾਦਰ ਨੇ ਆਸਣ ਲਾਏ ਸੀ ਹੁਣ ਤਿਤ ਗਮਨਿਓ ਕ੍ਰੋਧ ਬਡੇਰਾ ਮੁਸਤਫਾਬਾਦੀਆਂ ਦੀ 2000 ਦੀ ਗਿਣਤੀ ਫੌਜ ਸਤਸੰਗ ਜੀ ਕਿਉਂ ਨਾ ਬੰਦੇ ਬਹਾਦਰ ਤੇ ਹਮਲਾ ਕਰਨ ਨੂੰ ਚੜ੍ਹੀ ਸਨੇ ਸਨੇ ਕੰਮ ਨੇ ਉਹ ਕੁਛ ਡਰ ਕੇ ਜਦੋਂ ਸਹਿਜੇ ਸਹਿਜੇ ਅੱਗੇ ਹੋਏ ਡਰਦੇ ਵੀ ਹਨ ਪਹੁੰਚਿਓ ਆਨ ਤਹਾਂ ਚੱਲ ਕਰਕੇ ਉੱਥੇ ਫੌਜ ਆ ਚੜੀ ਗਈ ਤੁਰਕਾਂ ਦੀ ਦੇਖ ਦੂਰ ਤੇ ਤੋਪ ਚਲਾਈ ਦੂਰੋਂ ਹੀ ਦੇਖ ਕੇ ਖਾਲਸੇ ਦੇ ਨੇੜੇ ਨਹੀਂ ਗਏ ਇਹ ਤੋਪ ਦਾ ਗੋਲਾ ਮਾਰਿਆ ਬੰਦੇ ਬਹਾਦਰ ਵੱਲ ਨੂੰ ਦਲ ਵਿਖੇ ਬਜਾਈ ਆਪਣੀ 2000 ਦੀ ਗਿਣਤੀ ਤੁਰਕਾਂ ਦੀ ਫੌਜ ਸੀ ਧੌਂਸੇ ਵਜਾਏ ਜਾ ਲਈ ਲੱਗੇ ਕਹਿਣ ਡਰੇ ਬਲੋਗਤ ਪੁੰਜ ਲੁਟੇਰੇ ਜਿੰਨੇ ਲੁਟੇਰੇ ਸੀ ਬੰਦੇ ਬਹਾਦਰ ਨਾਲ ਸਤਸੰਗ ਜੀ ਉਹ ਤਾਂ ਡਰ ਗਏ
ਦੇਖ ਕੇ ਲਰਨ ਕੌਣ ਇਨ ਕੇਰ ਅਗੇਰੇ ਕਹਿੰਦੇ ਹੁਣ ਇਹਨਾਂ ਮੂਹਰੇ ਕੌਣ ਲੜੂਗਾ ਸੋਚਣ ਲੱਗ ਗਏ ਜਮੂ ਅਦਕ ਜਿਵੇਂ ਆਟੇ ਲਾਉਣ ਧਰ ਫੌਜ ਪੁਰਖਾਂ ਦੀ ਬਹੁਤ ਹੈ ਇੱਧਰ ਇਹ ਤਾਂ ਸਿੰਘ ਥੋੜੇ ਜਿਹਨਾਂ ਵੀ ਆਟੇ ਚ ਦੂਣ ਹੁੰਦਾ ਕਰਮ ਲਰ ਗਨ ਹੈ ਕੌਣ ਕਿਹੜਾ ਉਦਮ ਕਰਕੇ ਲੜੂ ਇਹਨਾਂ ਨਾਲ ਖੇਤ ਪਲਾਵਨ ਕੇ ਹੋਏ ਤਿਆਰੇ ਕਿਉਂ ਤਾਂ ਨੱਠਣ ਨੂੰ ਭਾਗੜ ਤੰਗ ਹੋ ਗਏ ਜਿੰਨੇ ਲੁਟੇਰੇ ਸੀ ਤਿਆਰ ਹੋ ਗਏ ਨੱਠਣ ਨੂੰ ਇੱਕ ਬੰਦੇ ਸਭ ਸੰਗ ਉਚਾਰੇ ਜਦੋਂ ਨੱਠਦਿਆਂ ਲੁਟੇਰਿਆਂ ਨੂੰ ਦੇਖ ਕੇ ਬੰਦੇ ਬਹਾਦਰ ਨੇ ਕਿਹਾ ਰਾਸੋ ਮਤ ਹੋਜੂ ਸਾਵਧਾਨਾ ਕਹਿੰਦੇ ਉਹ ਲੁਟੇਰਿਓ ਸਾਵਧਾਨ ਹੋਵੋ ਡਰੋ ਨਾ ਤੁਸੀਂ ਮੈਂ ਬਚਾਏ ਹੋ ਪ੍ਰਾਣਾ ਮੈਂ ਜ਼ਿੰਮੇਵਾਰ ਹਾਂ ਤੁਹਾਡੇ ਪ੍ਰਾਣਾਂ ਦਾ ਤੁਹਾਡਾ ਬਾਲ ਬਿੰਗਾ ਨਹੀਂ ਹੋਣ ਦਿੰਦਾ ਜਬ ਉਚਰੋ ਹੇਲਾ ਬਕਾਲੋ ਪਰ ਆਗਿਆ ਮੰਨਿਓ ਜਦੋਂ ਮੈਂ ਕਹੂੰਗਾ ਹੁਣ ਹਮਲਾ ਕਰੋ ਉਦੋਂ ਹਮਲਾ ਕਰਦੇ ਹੋ ਚਮੂ ਹੈ ਸ਼ਸਤਰ ਸੰਭਾਲੋ ਇਹ ਜਿਹੜੇ 2000 ਦੀ ਫੌਜ ਤੁਰਕਾਂ ਦੀ ਆ ਰਹੀ ਹੈ ਇਹ ਤਾਂ ਤੁਹਾਨੂੰ ਸ਼ਸਤਰ ਦੇਣ ਆ ਰਹੀ ਹੈ ਘੋੜੇ ਦੇਣ ਆ ਰਹੀ ਹੈ ਤਾਂ ਉਹਨਾਂ ਦੇ ਘੋੜੇ ਦੇ ਸ਼ਸਤਰ ਉਹ ਘੜੀ ਦੂਰ ਨੀ ਜਦ ਤੁਹਾਡੇ ਪਾਸ ਹੋਣਗੇ ਸਾਰ ਬੰਦ ਕਰ ਹੋ ਇੱਕ ਬਾਰੀ ਮੈਂ ਇਹਨਾਂ ਦਾ ਸਾਰਿਆਂ ਦਾ ਲੋਹਾ ਬੰਦ ਕਰ ਦੂ ਤੁਮਸ ਗੈਨ ਰਪਲੀਜ ਹੋ ਮਾਰੀ ਤੁਸੀਂ ਵੈਰੀਆਂ ਨੂੰ ਛੇਤੀ ਮਾਰ ਲਿਓ ਦੇਖੋ ਪਤਾ ਜੇ ਨਹੀਂ ਪ੍ਰਤੀਤ ਜੇ ਤੁਹਾਨੂੰ ਮੇਰੇ ਤੇ ਬਚਨਾ ਤੇ ਭਰੋਸਾ ਨਹੀਂ ਪਹਿਲੀ ਵਾਰੀ ਪਰਖ ਕੇ ਦੇਖ ਲੋ ਉਹਨੇ ਪ੍ਰਹਾਰ ਕਰੋ ਲਿਓ ਜੀਤ ਫੇਰ ਬਾਰ ਕਰਕੇ ਜਿੱਤ ਲਿਓ ਇਹਨਾਂ ਤੁਰਕਾਂ ਦੀ ਫੌਜ ਨੂੰ ਜਿਮ ਕਹਿ ਸਭ ਕੇ ਅਗਰ ਸਧਾਰਾ ਕਿਉਂ ਸਾਧ ਸਮਝੀ ਬੰਦਾ ਬਹਾਦਰ ਸਾਰੇ ਲੁਟੇਰਿਆਂ ਦੇ ਮੂਹਰੇ ਹੋ ਲਿਆ ਨਾਲ ਸਿੰਘ ਹਨ ਇਹਨਾਂ ਨੂੰ ਤਸੱਲੀ ਦਵਾਉਂਦਾ ਕਿ ਨੱਠੋ ਨਾ ਕਿਤਕ ਦੂਰ ਤੇ ਰਹੋਏ ਨਿਹਾਰਾ ਜਦੋਂ ਕਿਤਨੀ ਕੁ ਦੂਰ ਰਹਿ ਗਈ ਫੌਜ ਤੁਰਕਾਂ ਦੀ ਦੇਖਿਆ ਗੁਰ ਤੀਰ ਲਕੀਰ ਨਕਾਰੀ ਖਾਲਸਾ ਜੀ ਆਖੋ ਵਾਹਿਗੁਰੂ ਉਹ ਕਲਗੀਧਰ ਪਾਤਸ਼ਾਹ ਦੀਆਂ ਬਖਸ਼ਾਂ ਜਿਹੜੇ ਪੰਜ ਤੀਰ ਸੀ ਨਾ ਉਹ ਤੀਰ ਇੱਕ ਲੈ ਕੇ ਪੱਥੇ ਚੋਂ ਧਰਤੀ ਦੇ ਉੱਤੇ ਲਕੀਰ ਕੱਢ ਦਿੱਤੀ ਬੰਦੇ ਬਹਾਦਰ ਨੇ ਗੋਰੀ ਗੋਰ ਨਾ ਲੰਘ ਅਗਾਰੀ ਕਹਿਤਾ ਲੁਟੇਰਿਆਂ ਨੂੰ ਲੈ ਚਿੰਤਾ ਨਾ ਕਰਿਓ ਖਾਲਸਾ ਜੀ ਆਹ ਲਾਈਨ ਤੋਂ ਤੁਰਕਾਂ ਦੀ ਗੋਲੀ ਗੋਲਾ ਕੋਈ ਗਾਹਾਂ ਹੀ ਨਹੀਂ ਲੰਘੇਗਾ ਜਿੰਨੇ ਚਲਾਉਣਗੇ ਪਿੱਛੇ ਹੀ ਡਿੱਗੀ ਜਾਣਗੇ ਥੋੜੀ ਤੱਤੀ ਵਾਰ ਨੀ ਤੁਹਾਨੂੰ ਲੱਗਦੀ ਖਰੋ ਭਯੋ ਰੇ ਪਸੋਹੇ ਕਿਉਂ ਕਹਿ ਕੇ ਸਾਹਮਣੇ ਵੈਰੀਆਂ ਦੇ ਖੜਾ ਹੋ ਗਿਆ ਬੰਦਾ ਬਹਾਦਰ ਰਿਸ਼ਤੇ ਕਰੀ ਬਕਰ ਜੁਗ ਪੋਹੇ ਵੀਰ ਰਸ ਦੇ ਨਾਲ ਭਰਵੱਟੇ ਚਾੜ ਲਏ ਹਾਂ ਤਾਂ ਲਾਲ ਬਲੋਚਨ ਤਾੜੇ ਅਰੀ ਨੇਤਰ ਲਾਲ ਕਰਕੇ ਬੰਦਾ ਬਹਾਦਰ ਦੇਖ ਰਿਹਾ ਵੈਰੀਆਂ ਵੱਲ ਨੂੰ ਇਸ ਕਰਦੇ ਤੇ ਕਛੂ ਨਾ ਸਰੀ ਜਦੋਂ ਸਤਸੰਗ ਜੀ ਦ੍ਰਿਸ਼ਟੀ ਬੜੀ ਸੀ ਸਤਸੰਗ ਜੀ ਵੀਰ ਰਸ ਵਾਲੀ ਬੰਦੇ ਬਹਾਦਰ ਦੀ ਉਹਨਾਂ ਦੇ ਠਠਿੰਬਰ ਗਏ ਜਿੰਨੇ 2000 ਦੀ ਗਿਣਤੀ ਤੁਰਕ ਸੀ ਬਲ ਖਿੱਚ ਲਿਆ ਉਹਨਾਂ ਦਾ ਤੋਪ ਤੇ ਗੋਰਾ ਗੋਰੀ ਜਿੰਨੀਆਂ